ਬ੍ਰੇਕ ਤੋਂ ਬਾਅਦ ਤੁਹਾਡਾ ਮੁੜ ਸਵਾਗਤ ਹੈ ਪ੍ਰੋਗਰਾਮ ਪੰਜਾਬੀ ਰੰਗ ਵਿੱਚ। ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਅੱਜ ਅਸੀਂ ਤੁਹਾਨੂੰ ਅਹਿਮ ਜਾਣਕਾਰੀ ਦੇਣ ਜਾ ਰਹੇ ਹਾਂ ਜੋ ਕੈਨੇਡਾ ਸਰਕਾਰ ਵੱਲੋਂ LMIA ਦਾ ਨਵੀਂ ਪਾਲਿਸੀ ਲਾਂਚ ਕੀਤੀ ਗਈ ਹੈ, ਤੇ ਇਸ ਮਾਮਲੇ ਤੇ ਜਾਣਕਾਰੀ ਦੇਣ ਲਈ ਕਮਿਊਨਿਟੀ ਦੇ ਉੱਘੇ ਪੱਤਰਕਾਰ ਸਤਪਾਲ ਸਿੰਘ ਜੌਲ ਜੀ ਸਾਡੇ ਨਾਲ ਟੈਲੀਫੋਨ ਲਾਈਨ ਤੇ ਜੁੜ ਚੁੱਕੇ ਆ। ਜੌਲ ਸਾਹਿਬ ਸਵਾਗਤ ਹੈ ਬਹੁਤ-ਬਹੁਤ ਪੰਜਾਬ ਸਟਾਰ ਟੀਵੀ ਤੇ। ਬਹੁਤ-ਬਹੁਤ ਧੰਨਵਾਦ ਜੀ ਅਲਕ ਸਾਹਿਬ, ਸਾਰੇ ਆਪਣੇ ਦਰਸ਼ਕਾਂ ਨੂੰ ਵੀ, ਸਰੋਤਿਆਂ ਨੂੰ ਵੀ ਜੀ ਆਇਆਂ ਨੂੰ ਜੀ। ਜੀ ਜੌਲ ਸਾਹਿਬ, ਪਹਿਲਾਂ ਤਾਂ मैं निजी तौर पर जो कह पहला तुम्हें वधाई देनी बनती है। एक अजिही जंग जी तुम भ्रष्टाचार के खिलाफ लड़ी कई सालों तो बाद उस जित हासिल हुई है, की कहना चाहोगे पहला अपना प्रतिक्रम इस नवी पॉलिसी से? ओलख साहब हूँ तो वैसे मैं रिलैक्सड हाँ, संतुष्ट हाँ, क्योंकि वैसे बहुत ही ना जंग दुवली सी। एक तो चलो आपां नूं इत्थे सरकार नूं कायल करना पैंदा सी कि जो कुछ भी ऑन द ग्राउंड वापर रहा इस नुक्सदार जिहड़ा कि पुराना हो चुका LMIA दा सिस्टम सीगा, इहनूं मिसयूज करके कितना भी जाने इत्थे पुराने जिहड़े आए हुए अपने बिजनेस करके लोग स्थापित होने तो बाद नवे आए आने वाले भैन भरा उन्हां नूं लुट्टण दा जिहड़ा प्रबंध उन्होंने किया होया इस सरकारी सिस्टम नूं वरत के, कमाल की गल यह पर जो पर साडी कम्युनिटी दे विच भी भैन भरा मैं पता लगता सीगा उहदे विचों कदे कदे मैनूं जाने पंजाब तों भी इदां फोन आ जांदे सीगे भी जाने यह चोर बाजारी चलती रहण दिओ भी लोक तां साडे पक्के हो ही रहे आ ना। तो कहने का मतलब आ फिर उत्थे कम्युनिटी नूं लोकां नूं भी ओलख साहब जी मोटीवेट करना पैंदा सीगा भी आपां इक वधिया कौम हैगे आ, वधिया कौम होण दा अणखीले होण दा आपां फिर सबूत भी दईए भी जे असीं एक देश उजाड़ के नवें देश वल नूं जा रहे हां ते उत्थे जाके भी कहिंदे आ भी चोर बाजारी जिहड़ी असीं चलदी रखणी आ ते फिर ना इदां किन्ने क होर धरतियां ते आपां खा के छाननी आ भी कितें असीं फिर टिक के बह भी जाइए इमानदारी दे नाल अपना नवा जीवन शुरू करिए। सो इदा हौली हौली कम्युनिटी भी थोड़ी स्ट्रोंग हुई, इहदे नाल ही फिर जिहड़े जाने कि अपने MP साहिबान सीगे मंत्री साहिबान सीगे उदां कहिंदे सी भी सानूं कीड़ी भी तुरी जांदी जैसी है, पर यह जाने के रिश्वतखोरी का जिहड़ा एडा वड्डा चिन्ह सीगा उह नहीं सी इहनां नूं अपने आप तां की दिसणा सी दस्सिआ वी नहीं सी दिलदा, पर आखिर जदों वाह हो गई 3-4 साल तकरीबन के हाँ जी करते हैं जी फिर अगली बार मिलना देख रहे हैं जी अच्छा दस्यो ये की गल सी जी मतलब भुल भुला जाना बहुता सीरियसली ना लेना। आखिर फिर मेरे मन च बैठे बैठे एक दिन आया भी क्यों ना मैं प्राइम मिनिस्टर नूं सीधा लिखा भी आह कुछ वापर रहा आह कुछ तुहाडे MP नाल मंत्रियों नाल मैं 4 सालों तो डिस्कस कर रहा कोई भी व्यक्ति यह नहीं इनकार कर रहा भी यह समस्या है नहीं गी, पर एक नुकसदार सिस्टम नूं फिक्स कर नूं की 4 साल का थोड़ा समय आ। तो डिटेल दे विच जदों 2 सफ़ियां का वह लैटर लिखा तो तुसीं सच जानना और साहब के उत्ते काफी तेजी के नाल फिर बाद दे विच काम होना जिहड़ा शुरू होया, मैनूं प्राइम मिनिस्टर दे ऑफिस तों दा जवाब भी आया ते फिर जी ते हुण आपां देखिया कि इमीग्रेशन मिनिस्टर साडे ते लेबर मिनिस्टर क्वात्रा कार्लो ते मार्को मेंडिचिनो उन्हां ने बकायदा हुण अनाउंस कर दिता जिहड़ा कि पिछले वीक्स दे दौरान सानूं उस नवें सिस्टम बारे पता लग रिहा सीगा जिहड़ा कि कुल मिला के जाने कि इमीग्रेशन एंड रेफ्यूजी प्रोटेक्शन रेगुलेशन दे विच कुल 14 आप कह सकते दर्जन तो भी ज्यादा अमेंडमेंट्स है जिहड़ियां पाईया गई। सो यह है जी भी कुल मिला के इहदे विच जिहड़े वर्करस होणगे फॉरन वर्करस भी उन्हां दी सिक्योरिटी सेफ्टी जिहड़ी आ वधाउण दा टारगेट है ते इहदे नाल ही जिहड़े इंपलॉयर्स हैगे आ उन्हां नूं होर अकाउंटेबल बनाउण दे लई इह सिस्टम आ। इहदे विच खास तौर ते जिहड़ी बहुत वड्डी इक गल चेंज नवीं आऊगी उह इह होणी आ कि जिहड़े फॉरन वर्करस होणगे भी उन्हां दी हैल्थ इंश्योरेंस आ जिहड़ी उह इंपलॉयर नूं यकीनी बनाउणी पाऊगी। दूसरा इह है जी भी डायरैक्टली ते इनडायरैक्टली एक आना भी वर्कर दे कोलों जिहड़ा आ जी भी इंपलॉयर आ उह नहीं लै सकू ते इहदे नाल ही फिर जिहड़ी आ जी भी सबमिशन दित्ती जाऊगी LMIA अप्रूव कराउण दे लई ओलख साहब ते उह सबमिशन दे विच जिन्नी डाकूमेंटेशन गवर्नमेंट नूं जां कह लो कि ESDC नूं दित्ती जाऊगी उहदी जिहड़ी वेरीफिकेशन आ उह इंपलॉयर कोलों कल्ले कोलों कराउणी जरूरी नहीं आ, उह थर्ड पार्टी दे राहीं भी कीती जा सकदी आ भी जे फर्ज कीता किसी बैंक की कोई डाकूमेंटेशन सबमिट की या किसी होर एजेंसी का कोई इस तरह का डेटा सबमिट किया गया अपनी जी क्रेडिबिलिटी है बिजनेस की प्रूव करने के लिए तो थर्ड पार्टी के राही इन्वेस्टिगेशन करवाई जा सकती है भी ये सारे जी डाकूमेंटेशन आ असली है कि जो उदा ही कागजी तैयार किया हो सारा पलंदा। कहने का मतलब कि जो आम तौर पर यह LMIA कई बार अप्रूव करा ली जाए बिजनेस अपने आप कोई हों नहीं सी जाने चोर बाजारी के हाथ रंगण वाली गल यह हो गई सी तो बहुत सारे लोगों ने जाने कारोबार के इनकम नहीं सी जनरेट करनी इनकम जस्ट जानी LMIA वेच के जनरेट की जा रही सी यही धंधा बन गया सीगा
ਇਹਦੇ ਨਾਲ ਹੀ ਕੋਠੀਆਂ ਤੇ ਘਰ ਜਿਹੜੇ ਵੱਡੇ ਹੋ ਰਹੇ ਸੀਗੇ ਤੇ ਮਹਿੰਗੀਆਂ 3-3 ਲੱਖ ਦੀਆਂ ਕਾਰਾਂ ਤੇ ਗੱਡੀਆਂ ਤੇ ਬਾਕੀ ਸਭ ਕੁਝ। ਸੋ ਇਸ ਤਰ੍ਹਾਂ ਦੇ ਜਿਹੜੇ ਖੁੱਦ ਜਾਣੇ ਸਾਨੂੰ ਪਤਾ ਲੱਗ ਰਿਹਾ ਸੀਗਾ ਵੀ ਕਦੇ ਸਟੂਡੈਂਟ ਆਏ ਇੱਥੇ ਇਸ ਲੂਪਹੋਲਸ ਨੂੰ ਦੇਖ ਕੇ ਆਪਣੇ ਨਿੱਕੇ ਨਿੱਕੇ ਇੱਦਾਂ ਦੇ ਇਮੀਗ੍ਰੇਸ਼ਨ ਦੇ ਕਹਿ ਲਓ ਵੀ ਕੰਸਲਟੈਂਸੀਆਂ ਬਣਾ ਕੇ ਤੇ ਨਾਲੇ ਉਹ ਵੱਖ ਵੱਖ ਤਰ੍ਹਾਂ ਦੇ ਬਿਜ਼ਨਸ ਗਠਨ ਕਰਕੇ ਤੇ ਉਹ ਡਰਾਮੇਬਾਜ਼ੀ ਜਿਹੜੀ ਸ਼ੁਰੂ ਕੀਤੀ ਹੋਈ ਸੀ ਇੱਕ ਲੁੱਟਮਾਰ ਦਾ ਜਾਣੀ ਕਿ ਸਿੰਡੀਕੇਟ ਜਿਹਾ ਤਿਆਰ ਹੋ ਗਿਆ ਸੀਗਾ ਵੀ ਪ੍ਰੂਫ ਕਰਨਾ ਹੀ ਸੌਖਾ ਨਹੀਂ ਸੀ ਹੁੰਦਾ ਵੀ ਇਹ ਕੰਮ ਕਾਰ ਜਿਹੜਾ ਕਿਸ ਤਰੀਕੇ ਦੇ ਨਾਲ ਸਿਰੇ ਚੜਾਇਆ ਜਾ ਰਿਹਾ ਲੋਕਾਂ ਨੂੰ ਲੁੱਟਿਆ ਜਾ ਰਿਹਾ ਪੁਰਾਣੇ ਆਇਆਂ ਦੇ ਵੱਲੋਂ ਨਵਿਆਂ ਨੂੰ ਲੁੱਟਣ ਦੀ ਗੱਲ ਤੇ ਤੁਸੀਂ ਆਲ ਦੁਆਲੇ ਝਾਤ ਮਾਰ ਕੇ ਦੇਖ ਲਓ ਵੀ ਐਲਐਮਆਈਆਂ ਵੇਚਣ ਵਾਲੇ ਕੌਣ ਲੋਕ ਨੇ ਇਹਨਾਂ ਦੇ ਵਿੱਚ ਕੈਨੇਡੀਅਨ ਬੋਰਨ ਤੇ ਟ੍ਰੇਨਡ ਕਿੰਨੇ ਨੇ ਇੱਕ ਤਾਂ ਪਤਾ ਲੱਗ ਰਿਹਾ ਸੀ ਮੈਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਕਿਸੇ ਫਾਰਮ ਹਾਊਸ ਦੇ ਵਿੱਚ ਇੱਕ ਕੈਨੇਡੀਅਨ ਬੋਰਨ ਲੜਕਾਇਆ ਪਰ ਉਹ ਕੌਣ ਆ ਜਿਹੜਾ ਕਿ ਪੰਜਾਬ ਤੋਂ ਆਏ ਹੋਏ ਇੱਕ ਪਰਿਵਾਰ ਦਾ ਟੱਬਰ ਦਾ ਜੀ ਆ ਅਗਲਾ ਫਰਜ਼ੰਦ ਆ ਕਹਿ ਲਓ ਵੀ ਇਸ ਐਲਐਮਆਈਏ ਦੀ ਲੁੱਟ ਮਾਰ ਨੂੰ ਕੈਨੇਡਾ ਨੂੰ ਲੁੱਟਣ ਦਾ ਇਹ ਢੰਗ ਤਰੀਕਾ ਜਿਹੜਾ ਅਗਲੀ ਜਨਰੇਸ਼ਨ ਦੇ ਵਿੱਚ ਵੀ ਟ੍ਰਾਂਸਫਰ ਕੀਤਾ ਜਾ ਰਿਹਾ ਸੀਗਾ ਜਿਸ ਕਰਕੇ ਇਹ ਹੋਰ ਵੀ ਜ਼ਰੂਰੀ ਹੋ ਜਾਂਦਾ ਕਿ ਅਸੀਂ ਇਹ ਪੀੜ੍ਹੀ ਦਰ ਪੀੜ੍ਹੀ ਜਾਣੀ ਕਿ ਕਰਪਸ਼ਨ ਨੂੰ ਅੱਗੇ ਚਲਾਉਣਾ ਤੇ ਕਿੱਦਾਂ ਘੁਣ ਬੰਦ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੱਕ ਇਸ ਸਾਡੇ ਦੇਸ਼ ਨੇ ਖਾਧਾ ਜਾਣਾ ਸੀਗਾ ਉਹਨੂੰ ਰੋਕਣ ਦੇ ਲਈ ਫਿਰ ਜਿਹੜਾ ਜੀ ਵੀ ਇਹ ਹੁਣ ਆਪਾਂ ਦੇਖਿਆ ਕਿ ਨਵਾਂ ਜਿਹੜਾ ਸਿਸਟਮ ਆਇਆ ਇਹਦੇ ਵਿੱਚ ਕੁੱਲ ਮਿਲਾ ਕੇ ਜਾਣੀ ਕਿ ਕਹਿ ਲਓ ਵੀ ਇਹ ਅਕਾਊਂਟੇਬਿਲਿਟੀ ਤੇ ਟ੍ਰਾਂਸਪੇਰੈਂਸੀ ਆ ਜਿਹੜੀ ਵੀ ਇੰਸਪੈਕਟਰ ਜਿਹੜੇ ਹੋਣਗੇ ESBC ਦੇ ਜੇ ਉਹ ਡਿਸਾਈਡ ਕਰਨ ਕਿਸੇ ਇੰਪਲੋਇਰ ਦੀ ਬਕਾਇਦਾ ਤੌਰ ਤੇ ਆਡਿਟ ਕਰਨ ਦੇ ਲਈ ਤੇ ਉੱਥੇ ਜਿਹੜੀ ਛਾਪੇਮਾਰੀ ਆ ਔਨ ਲੋਕੇਸ਼ਨ ਬਿਨਾਂ ਦੱਸਿਆਂ ਵੀ ਕੀਤੀ ਜਾ ਸਕਦੀ ਆ ਉਹਨਾਂ ਨੂੰ ਜਿਹੜੀ ਹੋਰ ਅਥਾਰਟੀ ਇੰਸਪੈਕਟਰ ਨੂੰ ਦਿੱਤੀ ਗਈ ਆ ਵੀ ਉਹ ਬੈਟਰ ਤਰੀਕੇ ਦੇ ਨਾਲ ਕਿਸੇ ਵੀ ਜਿਹੜੇ ਬਿਜ਼ਨਸ ਤੇ ਜੇ ਨਜ਼ਰ ਰੱਖਣਾ ਚਾਹੁਣ ਇਸੇ ਕਰਕੇ ਆਪਾਂ ਦੇਖਦੇ ਹਾਂ ਵੀ ਸਿਸਟਮ ਲਾਗੂ ਭਾਵੇਂ ਅਜੇ ਅਗਲੇ ਸਾਲ ਤੋਂ ਹੋਣਾ ਪਰ ਆਲਰੇਡੀ ਜਿਹੜਾ ਸ਼ਿਕੰਜਾ ਕੱਸਿਆ ਹੋਇਆ ਪਿਛਲੇ 6-8 ਮਹੀਨਿਆਂ ਤੋਂ ਉਹਦੇ ਰਿਜ਼ਲਟ ਪ੍ਰਾਪਤ ਹੋਣੇ ਸ਼ੁਰੂ ਹੋ ਗਏ ਆ ਤੇ ਆਲਰੇਡੀ ਇਹ ਲੁੱਟਮਾਰ ਕਰਨ ਵਾਲੇ ਲੋਕਾਂ ਦੇ ਮੂੰਹਾਂ ਚੋਂ ਅਕਸਰ ਹੁਣ ਗੱਲਾਂ ਸੁਣਨ ਨੂੰ ਮਿਲਦੀਆਂ ਵੀ ਸਾਡਾ ਬਿਜ਼ਨਸ ਜਿਹੜਾ ਬਹੁਤ ਸਲੋ ਚੱਲ ਰਿਹਾ ਜੀ ਜਲ ਸਾਹਿਬ ਇੱਕ ਮੈਂ ਜ਼ਿਕਰ ਕਰਨਾ ਚਾਹੂੰਗਾ ਨਵੀਂ ਪਾਲਿਸੀ 'ਚ ਜੇ ਇੱਦਾਂ ਦੀ ਕੋਈ ਪ੍ਰਾਵਧਾਨ ਰੱਖਿਆ ਗਿਆ ਕਿ ਐਗਰੀਮੈਂਟ ਜਿਹੜਾ ਉਹਦੀ ਇੱਕ ਕਾਪੀ ਦਾ ਜ਼ਿਕਰ ਵਾਰ ਵਾਰ ਹੋ ਰਿਹਾ ਕਿ ਇੱਕ ਕਾਪੀ ਵਰਕਰ ਨੂੰ ਵੀ ਮਿਲੇਗੀ ਇੱਕ ਕੰਪਨੀ ਕੋਲ ਵੀ ਰਹੇਗੀ ਇਹਦੇ ਨਾਲ ਵੈਸੇ 3 ਜਿਹੜੇ ਇਹਦੇ ਨਾਲ 3 ਸੈੱਟ ਬਣਨਗੇ ਜਦੋਂ ਐਗਰੀਮੈਂਟ ਕੀਤਾ ਜਾਊਗਾ ਇਹਨੂੰ ਤੁਸੀਂ ਆਪਣੇ ਲੈਂਗੁਏਜ ਦੇ ਵਿੱਚ ਇੱਥੇ ਪੰਜਾਬੀ 'ਚ ਕੰਟਰੈਕਟ ਕਰਕੇ ਜ਼ਿਆਦਾ ਸਮਝਿਆ ਜਾਂਦਾ ਜੀ ਬਿਲਕੁਲ ਜਿਹੜਾ ਇੰਪਲੋਇਰ ਤੇ ਵਰਕਰ ਦੇ ਵਿਚਕਾਰ ਕੰਟਰੈਕਟ ਹੋਊਗਾ ਐਗਰੀਮੈਂਟ ਹੋਊਗਾ ਉਹਦੇ ਵਿੱਚ ਸਾਰੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਹੋਣਗੀਆਂ ਉਹ ਟਰਮਸ ਐਂਡ ਕੰਡੀਸ਼ਨਸ ਉਹੀ ਹੋਣਗੀਆਂ ਜਿਹੜੀਆਂ ESBC ਤੋਂ ਅਪਰੂਵਡ ਆ ਕੁਛ ਆਪਣੇ ਕੋਲੋਂ ਨਹੀਂ ਉਹਦੇ ਵਿੱਚ ਜੋੜਿਆ ਜਾਂ ਘਟਾਇਆ ਜਾ ਸਕਦਾ ਉਹਦੀ ਕਾਪੀ ਇੱਕ ਵਰਕਰ ਨੂੰ ਦੇਣੀ ਮੈਂਡਾਟੋਰੀ ਹੋ ਜਾਏਗੀ ਇੱਕ ਕਾਪੀ ਉਹਦੀ ਜਿਹੜੀ ਸੇਮ ਉਹ ਗਵਰਨਮੈਂਟ ਨੂੰ ਸਬਮਿਟ ਕੀਤੀ ਜਾਏਗੀ ਹਨਾ ਤੇ ਜੇ ਕੱਲ ਨੂੰ ਜਾਣੀ ਕਿ ਉਹਦੇ ਵਿੱਚ ਕੋਈ ਉਤਰਾਅ ਚੜਾ ਆਉਂਦਾ ਕੋਈ ਕੰਪਲੇਂਟ ਆਉਂਦੀ ਆ ਤੇ ਫਿਰ ਨੈਚੁਰਲੀ ਆ ਵੀ ਰੈਕਡ ਗਵਰਨਮੈਂਟ ਦੇ ਕੋਲ ਵੀ ਪੂਰੇ ਦਾ ਪੂਰਾ ਹੀ ਹੋਊਗਾ ਸੈੱਟ ਉਹ ਪਿਆ ਤੇ ਉਸ ਇੰਪਲੋਇਰ ਨੂੰ ਉਹਦੇ ਕੰਸੀਕੁਐਂਸਿਸ ਜਿਹੜੇ ਆ ਬੜੇ ਸੀਰੀਅਸ ਜਿਹੜੇ ਵੀ ਉਹ ਭੁਗਤਣੇ ਪੈ ਸਕਦੇ ਆ ਫਾਈਨਸ ਹੋ ਸਕਦੇ ਆ ਕਾਂ ਜਿਹੜੇ ਹੋਰ ਵਰਕਰ ਨਹੀਂ ਉਹ ਮੰਗਵਾ ਸਕਦੇ ਵਗੈਰਾ ਵਗੈਰਾ ਜਾਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਪੈਨਲਟੀਜ਼ ਦੀ ਤਾਂ ਬਾਅਦ ਦੇ ਵਿੱਚ ਉਹ ਜ਼ਿਕਰ ਹੁੰਦਾ ਹੀ ਰਹਿੰਦਾ ਪਰ ਲੇਕਿਨ ਕਿ ਹੁਣ ਹਾਲ ਦੀ ਘੜੀ ਇਹ ਆ ਵੀ ਜਿਹੜੀ ਇਹ ਲੁੱਟਮਾਰ ਦਾ ਧੰਦਾ ਸੀਗਾ ਐਲਐਮਆਈਏ ਦੀ ਇੱਕ ਤੇ ਮੇਨ ਇਹ ਸੀਗਾ ਵੀ ਇਹਦੀ ਡਿਮਾਂਡ ਹੀ ਸਾਡੇ ਲੋਕਾਂ ਨੇ ਭੇਂਟ ਚਾਲ ਦੇ ਵਿੱਚ ਅਲਖ ਸਾਹਿਬ ਇੰਨੀ ਵਧਾ ਦਿੱਤੀ ਸੀਗੀ ਹੱਲੇ ਕਿ ਪੱਕੇ ਹੋਣ ਦੇ ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਬਹੁਤ ਸਾਰੇ ਹੋਰ ਤਰੀਕੇ ਨੇ ਪਰ ਇੱਕ ਦੂਜੇ ਤੋਂ ਜਾਣੀ ਸੁਣੀਆਂ ਸੁਣੀਆਂ ਗੱਲਾਂ ਦੇ ਆਧਾਰ ਤੇ ਐਲਐਮਆਈਏ ਕਰਕੇ ਅਸੀਂ ਇਹਨੂੰ $50,000-$80,000 ਤੱਕ ਜਿਹੜੀ ਇਹਦੀ ਪ੍ਰਾਈਸ ਵਧਾ ਦਿੱਤੀ ਸੋ ਇਸ ਕਰਕੇ ਇਹਦੀ ਡਿਮਾਂਡ ਜਿਹੜਾ ਸਾਡਾ ਇੱਕ ਇਹਦੇ ਤੇ ਪ੍ਰੈਸ਼ਰ ਗਵਰਨਮੈਂਟ ਦੇ ਇਹ ਵੀ ਸੀਗਾ ਵੀ ਇਹਦੀ ਜਿਹੜੀ ਇਮੀਗ੍ਰੇਸ਼ਨ ਪ੍ਰੋਗਰਾਮਸ ਦੇ ਨਾਲੋਂ ਘੱਟ ਤੋਂ ਘੱਟ ਇਹਦਾ ਜਿਹੜਾ ਡਿਪੈਂਡੈਂਸੀ ਰੱਖੀ ਜਾਵੇ ਤਾਂ ਕਿ ਲੋਕ ਬਿਨਾਂ ਐਲਐਮਆਈਏ ਤੋਂ ਜਦੋਂ ਪੱਕੇ ਹੋਣਗੇ ਤੇ ਇਹਦੀ ਲੋੜ ਹੀ ਨਹੀਂ ਰਹੂਗੀ ਤੇ ਇਹਦੀ ਮੰਗ ਘੱਟ ਜਾਊਗੀ ਤੇ ਆਪਣੇ ਆਪ ਹੀ ਜਿਹੜੇ ਧੰਦੇਕਾਰ ਹੈਗੇ ਆ ਕੁਝ ਹੋਰ ਕਰਨ ਨੂੰ ਸੋਚਣਾ ਇਹਨਾਂ ਨੂੰ ਪਊਗਾ ਸੋ ਇਸ ਕਰਕੇ ਇਹ ਆਪਾਂ ਦੇਖਿਆ ਸੀ ਵੀ 2021 ਦਾ ਹੁਣ 7ਵਾਂ ਮਹੀਨਾ ਚੱਲ ਰਿਹਾ ਤੇ ਇਹਦੇ ਵਿੱਚ 1,85,000 ਤੋਂ ਜ਼ਿਆਦਾ ਲੋਕ ਆਲਰੇਡੀ ਐਲਐਮਆਈਏ ਤੋਂ ਬਿਨਾਂ ਗਵਰਨਮੈਂਟ ਨੇ ਪੱਕੇ ਕਰ ਦਿੱਤੇ ਜਿਹੜਾ ਕਿ ਕੈਨੇਡਾ ਦੀ ਹਿਸਟਰੀ ਦੇ ਵਿੱਚ ਅੱਜ ਤੱਕ ਇਦਾਂ ਨਹੀਂ ਸੀ ਹੋਇਆ ਸੋ ਇਸ ਕਰਕੇ ਲੋਕਾਂ ਨੂੰ ਆਪਾਂ ਪੱਕੇ ਹੋਣੋਂ ਵੀ ਨਹੀਂ ਰੋਕ ਰਿਹਾ ਤੇ ਇਸੇ ਨਾਲ ਹੀ ਲੇਕਿਨ ਕਿ ਇਹ ਜਿਹੜੀ ਚੋਰ ਬਜ਼ਾਰੀ ਸੀਗੀ ਇਹਨੂੰ ਨੱਥਣ ਦੇ ਲਈ ਵੀ ਨਵਾਂ ਕਾਨੂੰਨ ਆ ਗਿਆ ਸੋ ਇਹਦੇ ਨਾਲ ਜਿਹੜਾ ਆਪਣਾ ਮਿਸ਼ਨ ਆ ਉਹ 100% ਕੰਪਲੀਟ ਹੋਇਆ ਨਜ਼ਰ ਆਉਂਦਾ ਜਿਹੜਾ 4 ਸਾਲ ਪਹਿਲਾਂ ਆਪਾਂ ਜੋਰ ਸ਼ੋਰ ਨਾਲ ਸ਼ੁਰੂ ਕੀਤਾ ਸੀ ਜੀ ਬਿਲਕੁਲ 1,85,000 ਦੀ ਗਿਣਤੀ ਆ ਤੁਸੀਂ ਜ਼ਿਕਰ ਕੀਤਾ ਇੱਕ ਬਹੁਤ ਵੱਡਾ ਰੈਕਰਡ ਹੈ ਤਾਂ ਕਿਤੇ ਨਾ ਕਿਤੇ ਮੰਨਿਆ ਜਾਵੇ ਕਿ ਐਲਐਮਆਈ ਤੋਂ ਲੋਕਾਂ ਨੂੰ ਇਹ ਵੀ ਮੰਨਿਆ ਜਾ ਸਕਦਾ ਕਿ ਹੋਰ ਬਹੁਤ ਵਧੀਆ ਰਸਤਾ ਹੈ ਕਾਨੂੰਨੀ ਪ੍ਰਕਿਰਿਆ ਹੈ ਚਾਹੇ ਅਸੀਂ ਐਕਸਪ੍ਰੈਸ ਐਂਟਰੀ ਦਾ ਜ਼ਿਕਰ ਕਰਦੇ ਹਾਂ ਚਾਹੇ PNP ਦਾ ਜ਼ਿਕਰ ਹੁੰਦਾ ਕਹਿਣ ਦਾ ਭਾਵੇਂ ਮੰਨਿਆ ਜਾਵੇ ਜੇ ਤੁਸੀਂ ਕਾਬਲ ਹੋ ਤਾਂ ਤੁਹਾਨੂੰ ਇਸ ਐਲਐਮਆਈ ਤੇ ਡਿਪੈਂਡ ਹੋਣ ਦੀ ਲੋੜ ਨਹੀਂ ਹੈ 100% ਨਹੀਂ ਆ ਕਿਉਂਕਿ ਐਲਐਮਆਈਏ ਤੋਂ ਬਿਨਾਂ ਜਿਹੜਾ ਪੱਕੇ ਹੋਣਾ ਬੜੇ ਸ਼ਾਨ ਦੇ ਨਾਲ ਸੰਭਵ ਹੈਗਾ ਨਾਲੇ ਜਿਹੜੀ ਆਪਣੀ ਜੰਗ ਸੀ ਲੋਕਾਂ ਨੂੰ ਪੱਕੇ ਹੋਣ ਤੋਂ ਰੋਕਣਾ ਨਹੀਂ ਸਗੋਂ ਲੋਕਾਂ ਨੂੰ ਪੱਕੇ ਹੋਣ ਦੇ ਲਈ ਮੋਟੀਵੇਟ ਕਰਨਾ ਸੀਗਾ ਤੇ ਮੋਟੀਵੇਟ ਕਰਨਾ ਸੀ ਬਿਨਾਂ ਵੱਡੀ ਖੋਰੀ ਤੋਂ ਦੂਸਰੇ ਪਾਸੇ ਵੀ ਇਹ ਜਿਹੜੇ ਲੋਕ ਆਪ ਪਹਿਲਾਂ ਇੱਥੇ ਕੈਨੇਡਾ ਦਾ ਸੁਪਨਾ ਕੋਈ ਲੈ ਕੇ ਆਏ ਪੱਕੇ ਹੋਏ ਸਥਾਪਿਤ ਹੋਏ ਇਹਨਾਂ ਨੇ ਆਪਣੇ ਬਿਜ਼ਨਸ ਕੀਤੇ ਹੋਏ ਆ ਇਹਨਾਂ ਨੂੰ ਮੋਟੀਵੇਟ ਕਰਨਾ ਸੀਗਾ ਵੀ ਜੇ ਤੁਹਾਨੂੰ ਰੱਬ ਨੇ ਸਮਰੱਥਾ ਦੇ ਦਿੱਤੀ ਆ
50,000 80,000 ਡਾਲਰ ਦੀ ਕੀ ਸੈਂਸ ਬਣਦੀ ਹੈ ਹਨਾ ਬਿਲਕੁਲ ਹਨਾ ਇਹਨਾਂ ਨੂੰ ਕੋਈ ਸਰਟੀਫਿਕੇਟ ਮਿਲ ਗਿਆ ਵੀ ਜੇ ਬਿਜ਼ਨਸ ਤੁਹਾਡਾ ਹੁਣ ਮਤਲਬ LMI ਅਪਰੂਵ ਕਰਾਉਣ ਜੋਗੇ ਹੋ ਗਏ ਆ ਜੋਗੀਆਂ ਹੋ ਗਏ ਆ ਤੇ ਤੁਸੀਂ ਦੂਜੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰਦੇ ਹੋ ਇਹ ਕਿਤੇ ਲਈ ਮਤਲਬ ਕੋਈ ਧਰਮੀ ਗੱਲ ਸੀਗੀ ਸੋ ਇਸ ਕਰਕੇ ਇਹਨਾਂ ਨੂੰ ਵੀ ਮੋਟੀਵੇਟ ਕਰਨਾ ਵੀ ਤੁਸੀਂ ਜੇ ਕਿਸੇ ਨੂੰ ਪੱਕੇ ਕਰਾਉਣਾ ਤੇ ਫ੍ਰੀ ਦੇ ਵਿੱਚ ਕਰਾਓ ਸਰਕਾਰੀ ਫੀਸ ਦੇ ਕੇ ਜਿਹੜੇ ਲੋਕਾਂ ਨੇ ਪੱਕੇ ਹੋਣਾ ਤੇ ਅਸੀਂ ਕੈਨੇਡੀਅਨ ਸਿਸਟਮ ਦੇ ਅਨੁਸਾਰ ਵੈਲਿਊਜ਼ ਦੇ ਅਨੁਸਾਰ ਕੰਮ ਕਰੀਏ ਅਸੀਂ ਨਵੇਂ ਦੇਸ਼ ਦੇ ਵਿੱਚ ਆਏ ਆ ਨਾ ਲੁੱਟਣ ਆਏ ਆ ਤੇ ਨਾ ਲੁੱਟ ਹੋਣ ਆਏ ਆ ਜੀ ਬਿਲਕੁਲ ਇੱਕ ਜੋ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਥਰਡ ਪਾਰਟੀ ਨਜ਼ਰਸਾਨੀ ਕਰ ਸਕਦੀ ਆ ਕਹਿੰਦਾ ਭਾਵ ਕੋਈ ਸੁਤੰਤਰ ਜਾਂਚ ਏਜੰਸੀ ਇਸ ਦੀ ਜਾਂਚ ਕਰੇਗੀ ਜਾਂ ਕਿਹੜੀ ਥਰਡ ਪਾਰਟੀ ਦਾ ਥੋੜਾ ਇਫੈਕਟ ਕੀ ਹੋ ਸਕਦਾ ਨਹੀਂ ਜਿਹੜੀ ਇਨਫੋਰਸਮੈਂਟ ਯੂਨਿਟ ਹੁੰਦਾ ਨਾ ਜੀ ESDC ਦਾ ਉਹਨਾਂ ਦੇ ਕੋਲ ਇਨਵੈਸਟੀਗੇਟਿਵ ਅਥਾਰਟੀ ਹੁੰਦੀ ਹੈ ਤੇ ਜਿਹੜੀ ਤੁਸੀਂ ਕੋਈ ਵੀ ਡਾਕੂਮੈਂਟੇਸ਼ਨ ਆਪਣੀ ਐਪਲੀਕੇਸ਼ਨ ਦੇ ਨਾਲ ਸਬਮਿਟ ਕਰਦੇ ਆ ਉਹਨੂੰ ਵੈਰੀਫਾਈ ਕਰਨ ਦੀ ਅਥਾਰਟੀ ਉਹਨਾਂ ਦੇ ਕੋਲ ਹੁੰਦੀ ਹੈ ਪਹਿਲਾਂ ਕਿਸੇ ਵੀ ਵੈਰੀਫਿਕੇਸ਼ਨ ਹੈ ਜਿਹੜੀ ਉਹਦੀ ਕਰਨ ਦੀ ਪ੍ਰਕਿਰਿਆ ਬੜੀ ਲਿਮਿਟਡ ਸੀਗੀ ਹਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੰਪਲੋਇਰ ਨੂੰ ਉਹਦੇ ਵਿੱਚ ਇਨਵੋਲਵ ਕਰਨਾ ਪੈਂਦਾ ਸੀ ਵੈਰੀਫਿਕੇਸ਼ਨ ਪ੍ਰੋਸੈਸ ਦੇ ਵਿੱਚ ਹੁਣ ਕੀ ਆ ਵੀ ਵੈਰੀਫਿਕੇਸ਼ਨ ਉਸ ਇੰਪਲੋਇਰ ਨੂੰ ਜਾਂ ਐਪਲੀਕੈਂਟ ਨੂੰ ਦੱਸੇ ਬਿਨਾਂ ਜਿਹੜੇ ਉਹਨੇ ਡਾਕੂਮੈਂਟ ਫਰਜ਼ ਕਰੋ ਵੀ ਕਿਸੇ ਅਕਾਊਂਟੈਂਟ ਦੇ ਫਾਈਲ ਕੀਤੇ ਆ ਉਸਨੇ ਕਿਸੇ ਡਾਕੂਮੈਂਟ ਜੀ ਵੀ ਬੈਂਕ ਦੇ ਫਾਈਲ ਕੀਤੇ ਆ ਕਿਸੇ ਹੋਰ ਜਾਣੀ ਉਸਨੇ ਅਦਾਰੇ ਦੇ ਫਾਈਲ ਕੀਤੇ ਆ ਵੀ ਆਪਣੀ LMIA ਐਪਲੀਕੇਸ਼ਨ ਨੂੰ ਅਪਰੂਵ ਕਰਾਉਣ ਦੇ ਲਈ ਤੇ ਉਹ ਡਾਕੂਮੈਂਟਸ ਦਾ ਜਿਹੜਾ ਪੁਲੰਦਾ ਆ ਵੀ ਇਹ ਅਸਲੀ ਆ ਕਿ ਨਕਲੀ ਆ ਪੰਜਾਬੀ ਤਾਂ ਨਹੀਂ ਦਫ਼ਤਰ 'ਚ ਬੈਠ ਕੇ ਤਿਆਰ ਕਰ ਲਏ ਬੈਂਕ ਦੇ ਕੋਲ ਸਿੱਧੇ ਭੇਜੇ ਜਾ ਸਕਦੇ ਵੀ ਆਹ ਡਾਕੂਮੈਂਟ ਸਾਨੂੰ ਤੁਹਾਡੇ ਪ੍ਰਾਪਤ ਹੋਏ ਆ ਠੀਕ ਆ ਕਿ ਗਲਤ ਆ ਜੀ ਤੇ ਬੈਂਕ ਸਰਟੀਫਾਈ ਕਰੂਗੀ ਕਿ ਹਾਂਜੀ ਨੇ ਜੀ ਇਹ ਡਾਕੂਮੈਂਟ ਸਾਡੇ ਠੀਕ ਨੇ ਜਾਂ ਉਹ ਕਹਿ ਦੇਣਗੇ ਕਿ ਆ ਇਹਦੇ ਵਿੱਚ ਨੁਕਸ ਹੈ ਜਾਂ ਵਟਐਵਰ ਸੋ ਇਸ ਤਰੀਕੇ ਨਾਲ ਜਿਹੜਾ ਵੈਰੀਫਿਕੇਸ਼ਨ ਪ੍ਰੋਸੈਸ ਆ ਉਹਦਾ ਜਿਹੜਾ ਜੀ ਇੱਕ ਤਰੀਕੇ ਦੇ ਨਾਲ ਉਹਨੂੰ ਬ੍ਰੋਡਨ ਕੀਤਾ ਗਿਆ ਤਾਂ ਕਿ ਇਹਦੇ ਵਿੱਚ ਜਿਹੜਾ ਫਰਾਡ ਇਹ ਡਾਕੂਮੈਂਟੇਸ਼ਨ ਆਪੇ ਬਣਾ ਬਣਾ ਕੇ ਗਵਰਨਮੈਂਟ ਕੋਲ ਸਬਮਿਟ ਕੀਤੇ ਜਾ ਰਹੇ ਸੀਗੇ ਜਿੱਦਾਂ ਆਪਾਂ ਕਹਿੰਦੇ ਬਿਜ਼ਨਸ ਹੁੰਦਾ ਹੀ ਨਹੀਂ ਸੀ ਕਿਤੇ ਜਾਂ ਇੱਕ ਕਮਰੇ ਦਾ ਕਾਲਜ ਹੁੰਦਾ ਸੀ ਜਾਂ ਵਗੈਰਾ ਵਗੈਰਾ ਤੇ ਉਹ ਸਾਰੀਆਂ ਜਿਹੜੀਆਂ ਗੱਲਾਂ ਆ ਉਹਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਵੀ ਝੂਠੇ ਇਹ ਫੇਕ ਜਿਹੜੇ ਬਿਜ਼ਨਸ ਆ ਜਾਂ ਫੇਕ ਡਾਕੂਮੈਂਟੇਸ਼ਨ ਆ ਉਹ ਦੇ ਕੇ LMIA ਅਪਰੂਵ ਨਾ ਕਰਾਈ ਜਾ ਸਕੇ ਵੈਸੇ ਤਾਂ ਜੋਲ ਸਾਹਿਬ ਪਹਿਲਾਂ ਨਾਲੋਂ ਰੁਝਾਨ ਜਿਹੜਾ LMIA ਦਾ ਕਾਫੀ ਘਟਿਆ ਲੋਕਾਂ ਨੂੰ ਸਮਝ ਆਈ ਹੈ ਆਪਣੀ ਕਾਬਲੀਅਤ ਦੇ ਆਧਾਰ ਤੇ ਉਹ ਪੱਕੇ ਹੋ ਰਹੇ ਆ PR ਲੈ ਰਹੇ ਆ ਇਸ ਪਾਲਿਸੀ ਦੇ ਸਾਹਮਣੇ ਆਉਣ ਤੋਂ ਬਾਅਦ ਇੱਕ ਤਾਂ ਸਿਸਟਮ 'ਚ ਸੁਧਾਰ ਹੋਇਆ ਦੂਜੇ ਪਾਸੇ ਜਦੋਂ ਅਸੀਂ ਐਕਸਪ੍ਰੈਸ ਐਂਟਰੀ ਦਾ ਜ਼ਿਕਰ ਵਾਰ ਵਾਰ ਕਰ ਰਹੇ ਹਾਂ 1,85,000 ਦਾ ਅੰਕੜਾ ਜੇ ਅਸੀਂ 7 ਮਹੀਨੇ ਹਿਸਾਬ ਨਾਲ ਦੇਖੀਏ ਬਹੁਤ ਅਹਿਮ ਹੈ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਰੁਝਾਨ ਐਕਸਪ੍ਰੈਸ ਵਾਲੇ ਪਾਸੇ ਜ਼ਿਆਦਾ ਹੋਵੇਗਾ ਦੇਖੋ ਅਲਕ ਸਾਹਿਬ ਵੀ ਇਹ ਆਪਾਂ ਬੜੇ ਅੱਜ ਖੁਸ਼ੀ ਨਾਲ ਤਸੱਲੀ ਨਾਲ ਗੱਲ ਕਰ ਸਕਦੇ ਹਾਂ ਵੀ ਜਿਉਂ ਆਪਾਂ 4 ਸਾਲ ਤੋਂ ਇਹ ਕੰਪੇਨ ਚਲਾਈ ਸੀ ਉਹਦੇ ਦੌਰਾਨ ਹੀ ਇਹ ਸਾਰੀ ਅਵੇਅਰਨੈਸ ਆਈ ਆ ਜੀ ਕਿਉਂਕਿ ਅਸੀਂ ਸਰਕਾਰ ਨਾਲ MP ਸਾਹਿਬਾਨਾਂ ਨਾਲ ਮਿਨਿਸਟਰ ਸਾਹਿਬਾਨਾਂ ਨਾਲ ਇੱਕ ਪਾਸੇ ਤੇ ਮੀਡੀਆ ਦੇ ਵਿੱਚ ਲੋਕਾਂ ਨੂੰ ਅਵੇਅਰ ਕਰਨ ਦੇ ਵਾਸਤੇ ਦੂਸਰੇ ਪਾਸੇ ਕੰਪੇਨ ਪੈਰਲਲ ਚਲਾਈ ਤੇ ਉਹਨਾਂ ਨੂੰ ਦੱਸਿਆ ਕਿ ਇੱਕ LMIA ਦਾ ਇੱਕ ਕੌਂਸਲਰ ਨਹੀਂ ਹੈਗਾ ਵੀ ਤੁਸੀਂ PR ਹੋ ਸਕਦੇ ਹੋ ਪਹਿਲਾਂ ਏਦਾਂ ਨਹੀਂ ਸੀਗਾ ਲੋਕਾਂ ਦੀ ਦੌੜ ਜਿਹੜੀ LMIA ਤੱਕ ਹੀ ਹੁੰਦੀ ਸੀ ਵਰਕ ਪਰਮਿਟ ਲੈਣਾ ਅੱਛਾ ਜੀ ਉਸ ਤੋਂ ਬਾਅਦ ਫਿਰ ਆਪਣੇ ਜਿਹੜੇ ਉਹ ਐਕਸਪ੍ਰੈਸ ਐਂਟਰੀ 'ਚ ਪ੍ਰੋਫਾਈਲ ਕ੍ਰੀਏਟ ਕਰਨਾ ਉਹ LMIA ਤੇ ਉਹਦੇ ਜਿਹੜੇ ਨੰਬਰ ਆ ਉਹ ਐਡ ਕੀਤੇ ਜਾਂਦੇ ਸੀਗੇ ਉਹਦੇ ਨੰਬਰ ਫਿਰ ਘੱਟ ਕੇ ਜਿਹੜੇ ਉਹ 50 ਹੋਏ ਉਹ ਵੀ ਇਸ ਹੇਰਾ ਫੇਰੀ ਨੂੰ ਨੱਥਣ ਦਿਆ ਸੀ ਇੱਕ ਜ਼ਰੀਆ ਸੀਗਾ ਉਸ ਨੂੰ ਜੀ LMIA ਨੂੰ ਹੁਣ ਬਿਲਕੁਲ ਜਾਣੀ ਕਿ ਜ਼ੀਰੋ ਕਰਨ ਦੇ ਲਈ ਇਸ ਕਰਕੇ ਸੀ ਕਿ ਜਿਹੜਾ ਇਹ ਆਪਾਂ ਦੇਖਿਆ ਵੀ ਜਿੰਨੇ ਵੀ ਹੁਣ ਡਰਾਜ਼ ਨਿਕਲ ਰਹੇ ਆ ਤੇ ਉਹਦੇ ਵਿੱਚ ਅੱਜ ਦਾ ਪੈਸਵੇਤ ਵੀ ਆਏ ਆ ਤੇ 40,000 ਐਪਲੀਕੇਸ਼ਨ ਜਿਹੜੀ 25 ਘੰਟਿਆਂ ਦੇ ਵਿੱਚ ਸਾਬਕਾ ਸਟੂਡੈਂਟ ਦੀਆਂ ਆ ਗਈਆਂ ਉਹਦੇ ਵਿੱਚ ਵੀ LMIA ਦੀ ਜਿਹੜੀ ਕੋਈ ਲੋੜ ਨਹੀਂ ਸੀ ਰਹਿ ਗਈ ਸੋ ਇਸ ਕਰਕੇ LMIA ਤੋਂ ਬਿਨਾਂ ਹੋਰ ਵੀ ਐਵੇਨਿਊਜ਼ ਹੈਗੇ ਆ ਉਹਦੇ ਬਾਰੇ ਅਵੇਅਰਨੈਸ ਲਗਾਤਾਰਤਾ ਦੇ ਨਾਲ ਹੁਣ ਇਹ ਨਵੇਂ ਯੂਥ ਦੇ ਵਿੱਚ ਆਈ ਹੋਈ ਆ ਸੋ ਇਹੀ ਆਪਣਾ ਮਕਸਦ ਸੀਗਾ ਵੀ ਯੂਥ ਅਵੇਅਰ ਹੋਵੇ ਤੇ ਇਹ ਯੋਗਤਾ ਮਹਾਨ ਹੁੰਦੀ ਹੈ ਭ੍ਰਿਸ਼ਟਾਚਾਰ ਮਹਾਨ ਨਹੀਂ ਹੁੰਦਾ ਬਿਲਕੁਲ ਤੁਸੀਂ ਨਵੇਂ ਸੰਸਾਰ ਦੇ ਵਿੱਚ ਜਾ ਕੇ ਕਹੋ ਵੀ ਹੁਣ ਭ੍ਰਿਸ਼ਟ ਤਰੀਕੇ ਨਾਲ ਪੱਕਾ ਹੋਵਾਂ ਵੀ ਮੇਰੀ ਮਜਬੂਰੀ ਹੈ ਅਸੀਂ ਮਜਬੂਰੀਆਂ ਦੀ ਮੂੰਗਲੀ ਦੇ ਨਾਲ ਪੰਜਾਬ ਬਰਬਾਦ ਕਰ ਲਿਆ ਉਹ ਮਜਬੂਰੀਆਂ ਦੀ ਮੂੰਗਲੀ ਚੁੱਕ ਕੇ ਹੁਣ ਅਸੀਂ ਕੈਨੇਡਾ ਆ ਗਏ ਤੇ ਇੱਥੇ ਵੀ ਮਜਬੂਰੀ ਹਰ ਗੱਲ ਦੇ ਅੱਗੇ ਰੱਖੀ ਜਾ ਰਹੇ ਹਾਂ ਸੋ ਮੈਂ ਸਮਝਦਾ ਵੀ ਸਾਨੂੰ ਆਪਣੀਆਂ ਮਜਬੂਰੀਆਂ ਦੇ ਪ੍ਰਤੀ ਥੋੜੇ ਜਿਹੇ ਅਣਖੀ ਕੌਮਿਆਂ ਤੇ ਫਿਰ ਅਵੇਅਰ ਹੋਣਾ ਚਾਹੀਦਾ ਤੇ ਇਦਾਂ ਦੀ ਡਰਾਮੇਬਾਜ਼ੀ ਬੰਦ ਕਰਨੀ ਚਾਹੀਦੀ ਹੈ ਜੀ ਜੋਲ ਸਾਹਿਬ ਜਿਹੜੀ ਅਗਲੀ ਅਪਡੇਟ ਵੀ ਜਿਹੜਾ ਇੱਕ TR2PR ਪ੍ਰੋਗਰਾਮ 90,000 ਐਪਲੀਕੇਸ਼ਨਸ ਵਾਲਾ ਜ਼ਿਕਰ ਕਰ ਰਹੇ ਹਾਂ ਅਸੀਂ ਜਿਹੜਾ 6 ਮਈ ਨੂੰ ਸ਼ੁਰੂ ਹੋਇਆ ਸੀ ਕੀ ਉਹਦੇ ਵਿੱਚ ਕੋਈ ਮਿਆਦ ਵਧਾਉਣ ਦੀ ਕੋਈ ਅਪਡੇਟ ਹੈ ਜਾਂ ਉਸਨੂੰ ਜੋ ਨਵੰਬਰ ਦੀ ਮਿਤੀ ਮਿਥੀ ਗਈ ਆ ਉਸੇ ਤੈਅ ਸਮੇਂ 'ਤੇ ਉਹ ਪੋਰਟਲ ਆ ਜਿਹੜਾ ਬੰਦ ਹੋਵੇਗਾ ਯੂਥ ਨੇ ਨਾ ਪੇਰੈਂਟਸ ਨੇ ਬੜਾ ਪਸੰਦ ਕੀਤਾ ਇਸ ਪੈਥਵੇ ਨੂੰ ਕੈਨੇਡੀਅਨ ਗਵਰਨਮੈਂਟ ਦੇ ਬੜੇ ਥੈਂਕਫੁਲ ਹੋਇਆ ਗਿਆ ਵੀ 40,000 ਐਪਲੀਕੇਸ਼ਨ ਆਪਾਂ ਦੇਖਿਆ ਵੀ 25 ਘੰਟਿਆਂ ਦੇ ਵਿੱਚ ਹੀ ਆ ਗਈਆਂ ਪਰ ਅਜੇ ਵੀ ਕਾਫੀ ਸਾਰੇ ਫਾਰਮਰ ਸਟੂਡੈਂਟਸ ਹੈਗੇ ਆ ਵੀ ਜਿਹਨਾਂ ਨੂੰ ਇਸ ਜਿਹੜਾ ਜੀ ਪੈਥਵੇ ਤੋਂ ਫਾਇਦਾ ਬੈਨੀਫਿਟ ਨਹੀਂ ਉਠਾ ਸਕੇ ਤੇ ਉਠਾਉਣਾ ਚਾਹੁੰਗੇ ਇਸ ਕਰਕੇ ਵੀ ਗਵਰਨਮੈਂਟ ਤੱਕ ਇਹ ਫੀਡਬੈਕ ਪਹੁੰਚ ਰਹੀ ਸੀ ਕਿ ਤੁਸੀਂ ਥੋੜ੍ਹਾ ਜਿਹਾ ਇਹਨੂੰ ਕਿਉਂਕਿ 6 ਮਈ ਨੂੰ ਹੀ ਐਪਲੀਕੇਸ਼ਨ ਖੋਲੀਆਂ ਗਈਆਂ ਸੀਗੀਆਂ 5 ਨਵੰਬਰ ਤੱਕ ਅਜੇ ਖੁੱਲੀਆਂ ਰਹਿਣੀਆਂ ਆਪਾਂ ਦੇਖਦੇ ਹਾਂ ਵੀ ਜਿਹੜੇ ਅਸੈਂਸ਼ਲ ਪ੍ਰੋਫੈਸ਼ਨਸ ਦੇ ਵਿੱਚ ਸੀਗੀਆਂ ਜੀ ਵੀ ਐਪਲੀਕੇਸ਼ਨਸ ਮੰਗੀਆਂ ਗਵਰਨਮੈਂਟ ਨੇ 30,000
ਉਹ ਵੀ 2 ਹਫ਼ਤੇ ਪਹਿਲਾਂ ਜਿਹੜਾ ਉਹ ਪੈਥਵੇ ਬੰਦ ਹੋ ਚੁੱਕਾ, ਉਹਦੇ ਵਿੱਚ ਐਪਲੀਕੇਸ਼ਨ ਆ ਗਈਆਂ। ਇੱਕ ਇਸ ਵੇਲੇ ਪੈਥਵੇ ਉਹ 3 ਦੇ ਵਿੱਚੋਂ ਖੁੱਲ੍ਹਾ ਹੈ ਜਿਹੜਾ ਉਹ ਹੈਲਥ ਕੇਅਰ ਪ੍ਰੋਫੈਸ਼ਨਲ ਦਾ ਹੈਗਾ। ਸੋ ਹੈਲਥ ਕੇਅਰ ਪ੍ਰੋਫੈਸ਼ਨਲ ਦੇ ਵਿੱਚ ਅਸੀਂ 3,000 ਐਪਲੀਕੇਸ਼ਨਾਂ ਗਈਆਂ, ਭਾਵੇਂ ਕਿ 20,000 ਐਪਲੀਕੇਸ਼ਨ ਦੀ ਲੋੜ ਆ। ਉਹ ਪੈਥਵੇ ਅਜੇ ਜਿਹੜਾ ਵੀ 5 ਨਵੰਬਰ ਤੱਕ ਖੁੱਲ੍ਹਾ ਆ, ਪਰ ਲੱਗਦਾ ਨਹੀਂ ਵੀ ਉਹ ਜਾਣੀ ਕਿ 86 ਉਹਦੇ ਵਿੱਚ ਐਪਲੀਕੇਸ਼ਨ ਪੂਰੀਆਂ ਹੋਣੀਆਂ। ਪਰ ਇਹ ਦੂਸਰੇ ਜਿਹੜੇ ਦੋਨੇ ਪੈਥਵੇ ਸੀਗੇ ਅਸੈਂਸ਼ਲ ਵਰਕਰ ਵਾਲੇ ਤੇ ਜਾਂ ਫਿਰ ਇਹ ਜਿਹੜਾ ਜੀ ਫਾਰਮਰ ਸਟੂਡੈਂਟਸ ਵਾਲੇ, ਇਹਦੇ ਬਾਰੇ ਗਵਰਨਮੈਂਟ ਨੇ ਬਹੁਤ ਕਲੀਅਰ ਕਰ ਦਿੱਤਾ ਵੀ ਅਸੀਂ ਹਾਲ ਦੀ ਘੜੀ ਇਹਨਾਂ ਨੂੰ ਐਕਸਟੈਂਡ ਜਾਂ ਰੀਓਪਨ ਕਰਨ ਬਾਰੇ ਨਹੀਂ ਸੋਚ ਰਹੇ ਜੀ। ਜੀ, ਔਰ ਇਸ ਇੱਕ ਜਿਹੜਾ ਸਤੰਬਰ ਬਾਰੇ ਵਾਰ ਵਾਰ ਜ਼ਿਕਰ ਹੋ ਰਿਹਾ, ਮਾਪਿਆਂ ਨੂੰ ਜਾਂ ਦਾਦਾ ਦਾਦੀ ਨੂੰ ਸਪੌਂਸਰ ਕਰਨ ਵਾਲਾ ਪ੍ਰੋਗਰਾਮ ਜਿਹਦੇ ਵਿੱਚ ਲਾਟਰੀ ਸਿਸਟਮ ਦਾ ਜ਼ਿਕਰ ਹੋ ਰਿਹਾ, ਤਾਂ ਕਈ ਵਾਰ ਇਹ ਹੁੰਦਾ ਕਿ ਕਈ ਇਸ ਫੈਸਲੇ ਦੀ ਆਲੋਚਨਾ ਕਰਦੇ ਆ ਸਨਿਓਰਟੀ ਦੇ ਹਿਸਾਬ ਨਾਲ ਹੋਣਾ ਚਾਹੀਦਾ, ਜਦਕਿ ਜੇ ਅਸੀਂ 3 ਸਾਲਾਂ ਦੀ ਇਨਕਮ ਦਾ ਜ਼ਿਕਰ ਕਰਦੇ ਹਾਂ, ਟੈਕਸਪੇਅਰ ਸਾਰੇ ਹੈ, ਕੋਈ ਵੀ ਚਾਹੇ ਉਹ ਨਵਾਂ ਆਇਆ ਚਾਹੇ ਪੁਰਾਣਾ ਹੈ, ਟੈਕਸ ਪੇ ਤਾਂ ਸਾਰੇ ਕਰਕੇ ਆਪਣੇ ਆਪਣੇ ਪਿਛਲੇ ਸਾਲਾਂ ਦੀ 3 ਸਾਲਾਂ ਦੀ ਇਨਕਮ ਦਿਖਾ ਰਹੇ ਹੈ, ਉਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਜੀ, ਇਸ ਫੈਸਲੇ ਤੇ ਕਾਫੀ ਜਿਹੜਾ ਕ੍ਰਿਟਿਸਿਜ਼ਮ ਆ ਉਹ ਗਵਰਨਮੈਂਟ ਦਾ ਹੁੰਦਾ। ਇੱਕ ਅਰਸਾ ਸੀਗਾ ਔਲਕ ਸਾਹਿਬ ਜਦੋਂ ਕੈਨੇਡੀਅਨ ਗਵਰਨਮੈਂਟ ਨੇ ਇਹਦੇ ਤੇ ਕੋਈ ਕੈਪ ਨਹੀਂ ਸੀ ਰੱਖਿਆ, ਜਿੰਨੇ ਵੀ ਇਮੀਗ੍ਰਾਂਟ ਆਉਂਦੇ ਸੀ ਤੇ ਸਾਰਿਆਂ ਕੋਲੇ ਰਾਈਟ ਹੀ ਹੁੰਦਾ ਸੀ ਇੱਕ ਤਰੀਕੇ ਦੇ ਨਾਲ, ਜਾਂ ਪ੍ਰਿਵਿਲੇਜ ਕਹਿ ਲਓ, ਪਰ ਇਹ ਰਾਈਟ ਦੇ ਤੌਰ ਤੇ ਵਰਤਿਆ ਜਾਂਦਾ ਸੀਗਾ ਵੀ ਫੈਮਿਲੀ ਰੀਯੂਨੀਫਾਈ ਕਰਨ ਦੇ ਲਈ ਆਪਣੇ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਇੱਥੇ ਸਪੌਂਸਰ ਕੀਤਾ ਜਾ ਸਕਦਾ, ਉਹਦੀ ਬੜੀ ਪੁੱਛ ਗਿੱਛ ਨਹੀਂ ਸੀ ਹੁੰਦੀ। ਫਿਰ ਸਮੇਂ ਚੱਲਦੇ ਇਹ ਦੇਖਿਆ ਗਿਆ ਸੀ ਵੀ ਕੈਨੇਡਾ ਦੇ ਵਿੱਚ ਯੂਥ ਘੱਟ ਰਿਹਾ, ਸੀਨੀਅਰਸ ਵੱਧ ਰਹੇ ਆ, ਤੇ ਅਸੀਂ ਆਪਣੇ ਸੀਨੀਅਰਸ ਨਾਲ ਕੈਨੇਡਾ ਦੇ ਵਿੱਚ ਤੇ ਨਜਿੱਠਣਾ ਹੀ ਆ, ਪਰ ਅਸੀਂ ਹੋਰ ਜਿਹੜੇ ਬਾਹਰਲੇ ਮੁਲਕਾਂ ਤੋਂ ਸੀਨੀਅਰਸ ਲਿਆ ਰਹੇ ਹਾਂ, ਜਦੋਂ ਫਿਰ ਉਹਨਾਂ ਨੇ ਆਉਣਾ ਹੁੰਦਾ ਹਜੇ ਐਪਲੀਕੇਸ਼ਨ ਪ੍ਰੋਸੈਸ ਦੇ ਵਿੱਚ, ਤੇ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਹੁੰਦੀ, ਆਪਣੇ ਤੋਂ ਸਾਬਤ ਕਰਦੇ ਨੇ ਕਰਦੀਆਂ ਨੇ ਵੀ ਸਾਡੇ ਵਰਗਾ ਤੰਦਰੁਸਤ ਹੋਰ ਬੰਦਾ ਹੀ ਕੋਈ ਨਹੀਂ ਹੈ ਮੈਡੀਕਲ ਐਗਜ਼ਾਮੀਨੇਸ਼ਨ ਦੇ ਵਿੱਚ, ਪਰ ਇਹ ਪੁੱਛ ਕੇ ਕਿਹੜੀ ਬਿਮਾਰੀ ਹੈ ਜਿਹੜੀ ਉਹ ਨਹੀਂ ਕਰਾਉਂਦੇ ਸੀਗੇ, ਜਾਣੀ ਕਿ ਫਿਰ ਹੈਲਥ ਕੇਅਰ ਤੇ ਬਰਡਨ ਸਮਝਿਆ ਜਾਂਦਾ ਸੀਗਾ ਉਹ, ਤੇ ਦੂਸਰਾ ਪੈਨਸ਼ਨ ਸਿਸਟਮ ਤੇ, ਜਦੋਂ ਲੋਕ ਇੱਥੇ ਆਉਂਦੇ ਫਿਰ ਉਹਨਾਂ ਦੀ ਪੈਨਸ਼ਨ ਵੀ ਡਿਮਾਂਡ ਹੁੰਦੀ ਆ ਵੀ ਜੀ ਕੈਨੇਡੀਅਨ ਨੂੰ ਦਿੰਦੇ ਆ ਤੇ ਸਾਨੂੰ ਵੀ ਦਿਓ। ਸੋ ਇਸ ਕਰਕੇ ਵੀ ਜਦੋਂ ਕਿ ਉਹਨਾਂ ਦਾ ਕੈਨੇਡਾ ਵਾਸਤੇ ਕੰਟਰੀਬਿਊਸ਼ਨ ਕੋਈ ਨਹੀਂ ਸੀ ਹੁੰਦਾ, ਉਹਨਾਂ ਨੇ ਜ਼ਿੰਦਗੀ ਵਿੱਚ ਹੋਰ ਗੁਜ਼ਾਰ ਕੇ ਕਿਸੇ ਹੋਰ ਦੇਸ਼ ਦੇ ਲਈ ਕੁਝ ਕੀਤਾ ਹੁੰਦਾ ਸੀਗਾ ਜੀ। ਸੋ ਇਸ ਕਰਕੇ ਇਸ ਚੀਜ਼ ਨੂੰ ਦੇਖਦਿਆਂ ਹੋਇਆ ਫਿਰ ਗਵਰਨਮੈਂਟ ਨੇ ਇਹ ਮਹਿਸੂਸ ਕੀਤਾ ਤੇ ਸਾਨੂੰ ਯੂਥ ਨੂੰ ਇੱਥੇ ਆਉਣ ਵਾਸਤੇ ਪ੍ਰਮੋਟ ਕਰਨਾ ਚਾਹੀਦਾ, ਸੀਨੀਅਰਸ ਦੇ ਨੰਬਰ ਦਾ ਜਿਹੜੇ ਉਹ ਲਿਮਿਟ ਕਰਨੇ ਚਾਹੀਦੇ ਆ, ਤਾਂ ਕਿ ਸਾਡੇ ਹੈਲਥ ਕੇਅਰ ਤੇ ਸਾਡੇ ਪੈਨਸ਼ਨ ਸਿਸਟਮ ਤੇ ਬਰਡਨ ਜਿਹੜਾ ਅਨਨੈਸੈਸਰੀ ਉਹ ਨਾ ਪਵੇ। ਇਸੇ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਇਹਨਾਂ ਨੇ ਫਿਰ ਪਾਲਿਸੀਆਂ ਲਿਆਉਣੀਆਂ ਸ਼ੁਰੂ ਕੀਤੀਆਂ। ਹੁਣ ਅਸੀਂ 5,000 ਸਾਲ ਦੀ ਐਪਲੀਕੇਸ਼ਨ ਲਵਾਂਗੇ ਜੀ, ਫਿਰ 10,000 ਲਵਾਂਗੇ ਜੀ, 15,000 ਲਵਾਂਗੇ ਜੀ, ਹੁਣ ਕਰਦੇ ਕਰਾਉਂਦਿਆਂ 5-6 ਸਾਲਾਂ ਬਾਅਦ ਇਹ ਜਾਣੀ 30,000 ਐਪਲੀਕੇਸ਼ਨ ਤੇ ਅਸੀਂ ਆਏ ਆ। ਸੋ ਬਹੁਤ ਅਨਲਿਮਿਟਡ ਐਪਲੀਕੇਸ਼ਨ ਜਿਹੜੀਆਂ ਕਹਿ ਲਓ ਵੀ ਕੰਜ਼ਰਵੇਟਿਵ ਗਵਰਨਮੈਂਟ ਦੇ ਵੱਲੋਂ ਇਸ ਤਰ੍ਹਾਂ ਦੀਆਂ ਪਾਲਿਸੀਜ਼ ਲਿਆਂਦੀਆਂ ਗਈਆਂ ਸੀਗੀਆਂ, ਉਹਨਾਂ ਨੂੰ ਪੂਰੀ ਤਰ੍ਹਾਂ ਖੋਲਿਆ ਲਿਬਰਲ ਗਵਰਨਮੈਂਟ ਦੇ ਵੱਲੋਂ ਵੀ ਨਹੀਂ ਗਿਆ। ਤੇ ਲੱਗ ਰਿਹਾ ਸੀ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸੀਨੀਅਰਸ ਦੇ ਨੰਬਰਸ ਨੂੰ ਦੇਸ਼ ਦੇ ਵਿੱਚ ਲਿਮਿਟ ਰੱਖਣ ਦੇ ਲਈ ਬਾਹਰਲੇ ਮੁਲਕਾਂ ਤੋਂ ਇੱਦਾਂ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦਾ ਆਉਣਾ ਜਿਹੜਾ ਇਹ ਸੀਮਤ ਹੀ ਗਿਣਤੀ ਦੇ ਵਿੱਚ ਇਹਨਾਂ ਨੇ ਰੱਖਣਾ ਆ। ਸੋ ਉਹਦੇ ਵਿੱਚ ਫਿਰ ਇਹ ਲੋਟਰੀ ਸਿਸਟਮ ਲਿਆਂਦਾ ਹੋਇਆ ਜਿਹੜਾ ਉਹ ਵੀ ਕੰਮ ਨਹੀਂ ਕਰਦਾ, ਮਤਲਬ ਉਹ ਵੀ 25-30 ਘੰਟਿਆਂ ਦੇ ਵਿੱਚ ਹੀ ਸਾਰੀਆਂ ਐਪਲੀਕੇਸ਼ਨ ਪੂਰੀਆਂ ਹੋ ਜਾਂਦੀਆਂ ਸੀਗੀਆਂ, ਉਹਦੇ ਵਿੱਚ ਵੀ ਲੋਕ ਨਿਰਾਸ਼ ਰਹਿੰਦੇ ਸੀਗੇ। ਹੁਣ ਕਰਦਿਆਂ ਕਰਾਉਂਦਿਆਂ ਅਜੇ ਅਜਮਾਇਸ਼ ਦੇ ਤੌਰ ਤੇ ਇਹ ਰੈਂਡਮ ਸਿਲੈਕਸ਼ਨ ਸਿਸਟਮ ਜਿਹੜਾ ਲੋਟਰੀ ਸਿਸਟਮ, ਕਾਫੀ ਇਹਦਾ ਕ੍ਰਿਟਿਸਿਜ਼ਮ ਹੁੰਦਾ ਰਹਿੰਦਾ, ਪਰ ਇਹ ਇਨਪਲੇਸ ਆ ਜੀ। ਜੀ ਰੋਲ ਸਾਹਿਬ, ਅਗਲਾ ਜਿਹੜਾ ਮੁੱਦਾ ਭਾਈਚਾਰੇ ਨਾਲ ਜੁੜਿਆ ਹੋਇਆ ਅਤੇ ਭਾਈਚਾਰੇ ਲਈ ਮਾਣ ਵਾਲੀ ਗੱਲ ਵੀ ਹੈ, ਜਦੋਂ ਅਸੀਂ 2019 'ਚ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 550 ਸਾਲ ਆਗਮਨ ਦਿਵਸ ਮਨਾਇਆ ਦੁਨੀਆ ਭਰ 'ਚ, ਪਹਿਲਾਂ ਤਾਂ ਅਸੀਂ ਖੁਸ਼ਕਿਸਮਤ ਹਾਂ ਕਿ ਸਾਨੂੰ ਇਸ ਭਾਗਾ ਦਿਨ ਜਿਹੜਾ ਆਪਣੀ ਜ਼ਿੰਦਗੀ 'ਚ ਮਨਾਉਣ ਦਾ ਮੌਕਾ ਮਿਲਿਆ, ਤਾਂ ਉਸ ਵੇਲੇ ਇੱਕ ਵੱਡੀ ਅਨਾਊਂਸਮੈਂਟ ਜਿਹੜੀ ਬ੍ਰੈਂਪਟਨ ਦੇ ਸਿਵਿਕ ਹੋਸਪਿਟਲ ਵਿੱਚ ਐਮਰਜੈਂਸੀ ਡਿਪਾਰਟਮੈਂਟ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਨਾਮ 'ਤੇ ਉਸ ਦੇ ਸਾਈਨ ਬੋਰਡ ਨੂੰ ਲੈ ਕੇ ਹੋਈ ਸੀ ਕਿ ਉਸ ਨੂੰ ਉੱਚੀ ਜਗ੍ਹਾ 'ਤੇ ਲਾਇਆ ਜਾਣਾ, ਅਤੇ ਆਖਿਰ ਉਹ ਸੁਪਨਾ ਸਾਕਾਰ ਹੋਇਆ ਜਦੋਂ ਬੀਤੇ ਦਿਨੀਂ ਉਹ ਜਿਹੜਾ ਸਾਈਨ ਬੋਰਡ ਆ ਉੱਚੀ ਜਗ੍ਹਾ ਸੁਸ਼ੋਭਿਤ ਵੀ ਹੋਇਆ ਅਤੇ ਉਸ ਦਾ ਸ਼ਾਨਦਾਰ ਉਦਘਾਟਨ ਵੀ ਹੋਇਆ। ਮੈਂ ਚਾਹੂੰਗਾ ਕਿ ਉਸ ਬਾਰੇ ਵੀ ਜ਼ਰੂਰ ਚਾਨਣਾ ਪਾਓ ਤੁਸੀਂ। ਉਹ ਵੀ ਇੱਕ ਪੈਰਲਲ ਸਟਰਗਲ ਸੀਗੀ ਜੀ, ਤੇ ਐਲਐਮਆਈਏ ਦੇ ਜਿਹੜੀ ਲੋਕਲ ਲੈਵਲ ਤੇ ਆਪਾਂ ਕਰਦੇ ਆ ਰਹੇ ਸੀ ਵੀ ਵਿਲੀਅਮ ਓਸਲਰ ਜਿਹੜੇ ਹੈਲਥ ਫਾਊਂਡੇਸ਼ਨ ਤੇ ਸਿਸਟਮ ਹੈ, ਇਹਨਾਂ ਦੇ ਵੱਲੋਂ ਜਾਣੀ ਇਹ ਕਮਿਊਨਿਟੀ ਨੂੰ ਬਹੁਤ ਇੱਕ ਕਲ ਕੇ ਗਿਫਟ ਦੇ ਤੌਰ ਤੇ ਸੀ, ਜਾਂ ਕਮਿਊਨਿਟੀ ਨੇ ਵੀ ਘੱਟ ਨਹੀਂ ਸੀ ਆਪਣੇ ਵੱਲੋਂ ਕੀਤਾ ਵੀ ਕੰਟਰੀਬਿਊਟ। 2007 ਦੇ ਵਿੱਚ ਜਦੋਂ ਹੋਸਪਿਟਲ ਖੁੱਲ੍ਹਾ ਜੀ, ਤੇ ਐਮਰਜੈਂਸੀ ਡਿਪਾਰਟਮੈਂਟ ਜਾਂ ਅਦਰਵਾਈਜ਼ ਹੋਸਪਿਟਲ ਦੇ ਕੰਸਟਰਕਸ਼ਨ ਦੇ ਵਿੱਚ ਜਿਹੜਾ ਜੀ ਵੀ ਆਪਣੇ ਕੰਟਰੀਬਿਊਸ਼ਨ ਦੇ ਨਾਲ ਵੱਡਾ ਯੋਗਦਾਨ ਪਾਇਆ ਸੀ, ਕਹਿ ਲਓ ਕਿ $5,000 ਜਿਹੜੇ ਅੱਜ ਵੀ ਉਹ ਦਾਨ ਦੇ ਰੂਪ 'ਚ ਦਿੱਤੇ ਸੀਗੇ, ਉਹ ਫਿਰ ਇੱਕ ਥੈਂਕਸ ਵਜੋਂ ਗੁਰੂ ਨਾਨਕ ਜੀ ਦੇ ਨਾਂ ਨੂੰ ਜਿਹੜਾ ਜੀ ਵੀ ਸਮਰਪਿਤ ਕੀਤਾ ਗਿਆ ਸੀ ਐਮਰਜੈਂਸੀ ਡਿਪਾਰਟਮੈਂਟ, ਉਹ ਨਾਂ ਨੂੰ ਸਮਰਪਿਤ ਕਰਨ ਲਈ, ਪਰ ਜਿਹੜੀ ਉੱਥੇ ਬਾਹਰ ਉਹਨਾਂ ਨੇ ਬੋਰਡ ਲਾਇਆ ਸੀ ਉਹ ਨੀਵੀਂ ਜਗ੍ਹਾ ਤੇ ਲਾਇਆ ਸੀ, ਗੁਰੂ ਨਾਨਕ ਜੀ ਦਾ ਨਾਂ ਬਿਲਕੁਲ ਲਾਗਿਓ ਜਾ ਕੇ ਪੜ੍ਹਨਾ ਸੰਭਵ ਸੀਗਾ ਤੇ ਦੂਰੋਂ ਨਹੀਂ ਸੀ ਉਹ ਦਿਸਦਾ। ਅੱਛਾ, ਉਹਦੇ ਨਾਲੋਂ ਜਿਹੜੀ ਹੋਰ ਵੱਡੀ ਸ਼ਰਮਸਾਰ ਗੱਲ ਸੀ ਕਿ ਉੱਥੇ ਲੋਕ ਬਾਹਰ ਨਿਕਲ ਕੇ ਦਰਵਾਜ਼ੇ ਦੇ ਮੁੱਢ ਹੋਣ ਕਰਕੇ
ਸੈਕਟਾਂ ਵੀ ਉੱਥੇ ਹੁੰਦੇ ਸੀ ਤੇ ਸੈਕਟਾਂ ਦਾ ਜਿਹੜਾ ਬਚੀ ਹੋਈ ਅਖੀਰਲਾ ਉਹਦਾ ਬੱਠ ਹੁੰਦਾ ਸੀ ਉਹ ਵੀ ਉੱਥੇ ਸੁੱਟ ਦਿੱਤਾ ਜਾਂਦਾ ਸੀ ਸਾਈਨ ਦੇ ਮੋਹਰੇ ਜੀ। ਸੋ ਇਸ ਤਰ੍ਹਾਂ ਦੀ ਜਿਹੜੀ ਗੁਰੂ ਸਾਹਿਬ ਦੇ ਨਾਮ ਦੀ ਬੇਅਦਬੀ ਸੀ ਹਸਪੀਟਲ ਦੀਆਂ ਸਰਵਿਸਿਜ਼ ਬਾਰੇ ਵੀ ਕਿੰਤੂ ਪਰੰਤੂ ਤੋਂ ਭਾਵੇਂ ਆਉਂਦੇ ਰਹੇ, ਪਰ ਹੁਣ ਅਸੀਂ ਇਹ ਨਹੀਂ ਸੀ ਉਡੀਕ ਸਕਦੇ ਕਿ ਪਹਿਲਾਂ ਸਰਵਿਸਿਜ਼ ਬੈਟਰ ਹੋ ਜਾਣ ਤੇ ਗੁਰੂ ਸਾਹਿਬ ਦੀ ਬੇਅਦਬੀ ਬਾਅਦ ਦੇ ਵਿੱਚ ਰੋਕਾਂਗੇ। ਇਹ ਮਸਲਾ ਅਲੱਗ ਸੀਗਾ। ਸੋ ਇਸ ਕਰਕੇ ਲਗਾਤਾਰ ਇਹ ਅੱਜ ਵੀ ਮੈਨੇਜਮੈਂਟ ਦੇ ਨਾਲ ਜਦੋਂ ਵੀ ਮੈਨੂੰ ਓਪਰਚੁਨਿਟੀ ਮਿਲਦੀ ਸੀ ਉਹਨਾਂ ਨੂੰ ਇਹਦੇ ਬਾਰੇ ਅਵੇਅਰ ਕਰੀਦਾ ਸੀਗਾ, ਕਰਦੇ ਹਾਂ ਜੀ, ਦੇਖਦੇ ਹਾਂ ਜੀ, ਕਰਨਾ ਆ ਵੀ ਉਹ ਵੀ ਇੱਦਾਂ ਹੀ ਸੀਗਾ ਜਿੱਦਾਂ LMIU ਦੀ ਸਟਰਗਲ ਦੇ ਵਿੱਚ ਕਾਫੀ ਲਾਰੇ ਲੱਪੇ ਸੀ, ਇਹਦੇ ਵਿੱਚ ਤਾਂ ਮੈਂ ਦੇਖਿਆ ਵੀ ਕਾਫੀ ਲਾਰੇ ਲੱਪੇ ਜਿਹੜੇ ਆ ਜੀ ਵੀ ਉਹ ਲੱਗਦੇ ਰਹੇ, ਕਰਦਿਆਂ ਕਰਾਉਂਦਿਆਂ ਸਮੇਂ ਦੇ ਅਨੁਸਾਰ ਭਾਵੇਂ ਸਾਡੀ ਕਮਿਊਨਿਟੀ ਚੋਂ ਹਸਪੀਟਲ ਦੇ ਵਿੱਚ ਸਟਾਫ ਤਾਂ ਬਹੁਤ ਭਰਤੀ ਹੋਏ, ਪਰ ਕਿਸੇ ਨੇ ਉਹ ਗੇਟ ਤੋਂ ਲੰਘਦੇ ਵੀ ਰੋਜ਼ ਉੱਥੋਂ ਹੀ ਰਹੇ, ਲੰਘਦੀਆਂ ਵੀ ਉੱਥੋਂ ਹੀ ਰਹੇ, ਪਰ ਉਹ ਕਿਸੇ ਦੇ ਦਿਮਾਗ ਵਿੱਚ ਨਹੀਂ ਆਇਆ ਵੀ ਅਸੀਂ ਇਹ ਵੀ ਹਸਪੀਟਲ ਦੇ ਵਿੱਚ ਹੁੰਦਿਆਂ ਹੋਇਆਂ ਠੀਕ ਕਰਵਾ ਲਈਏ। ਸੋ ਲੇਕਿਨ ਕਿ ਅੱਜ ਆਪਾਂ ਦੇਖ ਰਹੇ ਹਾਂ ਜੀ ਫਿਰ ਜਦੋਂ ਕਰਦਿਆਂ ਕਰਾਉਂਦਿਆਂ ਡਾਕਟਰ ਨਵੀਦ ਮੁਹੰਮਦ ਵਿਲੀਅਮ ਓਸਲਰ ਹੈਲਥ ਫਾਊਂਡੇਸ਼ਨ ਦੇ ਜਾਂ ਕਲਪ ਹੈਲਥ ਸਿਸਟਮ ਦੇ ਉਹ ਪ੍ਰੈਜ਼ੀਡੈਂਟ ਤੇ CEO ਬਣੇ, ਫਿਰ ਜਦੋਂ ਅਚਾਨਕ ਉਹ ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਦੇ ਅੱਗੇ ਰੱਖਿਆ ਮਸਲਾ, ਉਹਨਾਂ ਨੇ ਕਿਹਾ ਜੀ ਵੀ ਇਹ ਜਿਹੜਾ ਸਾਈਨ ਹੈ ਆਪਾਂ ਇਹ ਜ਼ਰੂਰ ਇਸ ਨੂੰ ਇੰਪਰੂਵ ਕਰਾਂਗੇ, ਤੇ ਬਾਕੀ ਉਹਨਾਂ ਨੇ ਆਪਣੇ ਵੈਦ ਦੇ ਮੁਤਾਬਕ ਅਜਿਹਾ ਕੀਤਾ, ਪਰ ਉਹ ਵੀ ਕਾਫੀ ਸਲੋ ਸੀ। ਜਦੋਂ ਬੈਠਿਆਂ ਬੈਠਿਆਂ ਮੇਰੇ ਮਾਈਂਡ ਵਿੱਚ ਆਇਆ ਵੀ ਤੁਸੀਂ ਕਰੋ ਜੀ, ਆਪਾਂ ਇਹਨਾਂ ਨੂੰ ਕਹਿ ਕੇ ਦੇਖ ਲੈਂਦੇ ਹਾਂ ਵੀ ਖਰਚੇ ਜਿੰਨੇ ਹੋਣਗੇ ਉਹ ਅਸੀਂ ਦੇਵਾਂਗੇ, ਕਮਿਊਨਿਟੀ ਦੇਵੇਗੀ। ਫਿਰ ਉਹ ਬੜੇ ਤੇਜ਼ ਹੋ ਗਏ ਤੇ ਹੁਣ $16,000 ਦਾ ਕੰਟਰੀਬਿਊਸ਼ਨ ਪਾ ਕੇ ਕਰਨੈਲ ਸਿੰਘ ਜੀ ਖਾਲਸਾ ਸਾਡੀ ਕਮਿਊਨਿਟੀ ਦੇ ਬਿਜ਼ਨਸਮੈਨ, ਉਹਨਾਂ ਨੇ $16,000 ਦਾ ਕੰਟਰੀਬਿਊਸ਼ਨ ਦਿੱਤਾ। ਇਹ ਸਾਈਨ ਆਪਾਂ ਦੇਖਿਆ ਜੀ ਫਿਰ ਹੁਣ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦੇ ਮੌਕੇ ਤੇ ਪਿਛਲੇ ਸਾਲ ਇਹਦਾ ਵਰਚੁਅਲ ਜਿਹੜਾ ਜੀ ਵੀ ਇਨਾਗੁਰੇਸ਼ਨ ਕਰ ਲਿਆ ਗਿਆ ਸੀਗਾ। 17 ਜੂਨ ਨੂੰ ਇਹ ਕੰਧ ਤੇ ਉੱਥੇ ਜੀ ਟੌਪ ਤੇ ਮਾਊਂਟ ਕੀਤਾ ਗਿਆ, ਪੈਰਾਂ ਤੋਂ ਚੁੱਕ ਕੇ ਸਾਈਨ ਨੂੰ ਸਿਰਾਂ ਤੇ ਰੱਖਣ ਦਾ ਜੋ ਪ੍ਰੋਜੈਕਟ ਸੀ ਉਸ ਨੂੰ ਕਰ ਲਿਆ ਤੇ ਬਕਾਇਦਾ ਤੌਰ ਤੇ 23 ਜੁਲਾਈ ਨੂੰ ਇਸ ਦਾ ਜਿਹੜਾ ਰਸਮੀ ਤੌਰ ਤੇ ਇਨ ਪਰਸਨ ਰਸਮ ਕਰਕੇ ਉਦਘਾਟਨ ਵੀ ਕੀਤਾ ਗਿਆ। ਸੋ ਉਸ ਲਿਹਾਜ਼ ਨਾਲ ਇਹ ਮਿਸ਼ਨ ਵੀ ਆਪਣਾ ਸਿਰੇ ਚੜਿਆ ਜੀ। ਜੀ ਬਿਲਕੁਲ, ਬਹੁਤ ਵੱਡੀ ਮਾਣਮੱਤੀ ਪ੍ਰਾਪਤੀ ਹੈ ਜਿੱਥੇ ਜੌਲ ਸਾਹਿਬ ਨੇ ਇਸ ਪ੍ਰੋਜੈਕਟ ਲਈ ਨਿੱਜੀ ਤੌਰ ਤੇ ਦਿਲਚਸਪੀ ਲੈ ਕੇ ਦਿਨ ਰਾਤ ਕੰਮ ਕੀਤਾ। ਉੱਥੇ ਕਰਨੈਲ ਸਿੰਘ ਖਾਲਸਾ ਜੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਜਿਨ੍ਹਾਂ ਦੇ ਉੱਦਮ ਸਦਕਾ ਜਿਹੜਾ ਇਹ ਬੋਰਡ ਹੈ, ਸਾਈਨ ਬੋਰਡ ਹੈ, ਉੱਪਰਲੀ ਜਗ੍ਹਾ 'ਤੇ ਸੁਸ਼ੋਭਿਤ ਹੋਇਆ। ਅਤੇ ਦਰਸ਼ਕਾਂ ਦੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਐਮਰਜੈਂਸੀ ਡਿਪਾਰਟਮੈਂਟ ਬਰੈਂਪਟਨ ਹੋਸਪਿਟਲ ਦਾ ਜਦੋਂ ਵੀ ਤੁਸੀਂ ਬੁਏ ਡਰਾਈਵ ਈਸਟ ਤੋਂ ਗੁਜ਼ਰਦੇ ਹੋ ਸਾਹਮਣੇ ਉੱਚੀ ਜਗ੍ਹਾ 'ਤੇ ਤੁਹਾਨੂੰ ਇਹ ਸਾਈਨ ਬੋਰਡ ਜਿਹੜਾ ਹੁਣ ਨਜ਼ਰ ਆਉਂਦਾ ਅਤੇ ਤੁਹਾਡਾ ਜਿਹੜਾ ਸਿਹਰ ਹੈ ਮਾਨ ਨਾਲ ਉੱਚਾ ਵੀ ਹੁੰਦਾ। ਜੋ ਸਾਹਿਬ ਸਭ ਉਹ ਪੁਰਾਣਾ ਜਿਹੜਾ ਸਾਈਨ ਸੀ ਉਹ ਰਿਮੂਵ ਵੀ ਆਪਾਂ ਕਰਾ ਲਿਆ, ਪੁਰਾਣਾ ਸਾਈਨ ਹੁਣ ਪੈਰਾਂ 'ਚ ਜਿਹੜਾ ਸੀਗਾ ਉਹ ਉੱਥੇ ਨਹੀਂ ਹੈਗਾ, ਉਹੀ ਜਿਹੜਾ ਸਿਰ ਤੋਂ ਆਪਾਂ ਕਹਿ ਲਓ ਵੀ ਪੈਰਾਂ 'ਚ ਚੁੱਕ ਕੇ ਸਿਰ 'ਤੇ ਸਾਈਨ ਰੱਖਿਆ ਐਨ ਦੀਵਾਰ ਦੇ ਉੱਪਰ ਕਾਫੀ ਵੱਡੇ ਅੱਖਰਾਂ 'ਚ। ਹੁਣ ਤਾਂ ਕਈ ਵਾਰੀ ਦੇਖੀ ਤਾਂ ਬੁਵੇਟ ਤੋਂ ਸੱਜੇ ਖੱਬੇ ਆਉਂਦੇ ਜਾਂਦੇ ਲੋਕ ਆਪ ਮੁਹਾਰੇ ਹੀ ਕਈ ਵਾਰੀ ਉੱਧਰ ਨੂੰ ਦੇਖਦੇ ਆ ਸ਼ੌਂਕ ਨਾਲ ਵੀ ਗੁਰੂ ਸਾਹਿਬ ਦਾ ਨਾਂ ਦੇਖੀਏ, ਜਾਂ ਫਿਰ ਗੱਡੀ ਮੋੜ ਕੇ ਉੱਥੇ ਲਾਗੇ ਜਾ ਕੇ ਤਸਵੀਰ ਵੀ ਖਿਚਾ ਕੇ ਆਉਂਦੇ ਆ। ਸੋ ਸੰਗਤਾਂ ਦੇ ਵਿੱਚ ਹੁਣ ਬੜੀ ਖੁਸ਼ੀ ਦੀ ਲਹਿਰ ਹੈ। ਬਿਲਕੁਲ, ਵਾਕਈ ਖੁਸ਼ੀ ਦੀ ਲਹਿਰ ਹੈ ਜਦੋਂ ਅਸੀਂ ਸੇਵਾ ਸਮਰਪਣ ਦੀ ਗੱਲ ਕਰਦੇ ਹਾਂ। ਜਿਸ ਤਰ੍ਹਾਂ ਜੋਲ ਸਾਹਿਬ ਨੇ ਜ਼ਿਕਰ ਕੀਤਾ ਕਿ ਜਦੋਂ ਹਸਪਤਾਲ ਦੀ ਸਥਾਪਨਾ ਦਾ ਜ਼ਿਕਰ ਹੈ, ਬਿਲਡਿੰਗ ਦਾ ਜ਼ਿਕਰ ਹੈ, ਉਸ ਵੇਲੇ ਵੀ ਵੱਡਾ ਕੰਟਰੀਬਿਊਸ਼ਨ ਪਾਇਆ ਅਤੇ ਅਸੀਂ ਹਮੇਸ਼ਾ ਗੁਰੂ ਸਾਹਿਬ ਦੇ ਜਿਹੜੇ ਨਾਮ ਨੇ ਜਾਂ ਉਹਨਾਂ ਦੇ ਨਾਲ ਜੁੜੀਆਂ ਚੀਜ਼ਾਂ ਨੇ ਉਹਨਾਂ ਨੂੰ ਸਤਿਕਾਰ ਦਿੰਦੇ ਹਾਂ। ਅਤੇ ਜਦੋਂ ਸਿਗਰਟ ਨੋਸ਼ੀ ਦੀ ਗੱਲ ਆਉਂਦੀ ਹੈ ਤਾਂ ਉਹ ਕਾਫੀ ਚਰਚਾ 'ਚ ਰਹਿੰਦੀ ਸੀ ਗੱਲ, ਬੋਰਡ ਨੀਵਾਂ ਹੋਣ ਕਰਕੇ ਬੇਅਦਬੀ ਜਿਹੜੀ ਹੁੰਦੀ ਸੀ ਨਾਮ ਦੀ, ਉਸ ਲਿਹਾਜ਼ ਨਾਲ ਜਿਹੜਾ ਇਹ ਪ੍ਰੋਜੈਕਟ ਸੀ ਸਿਰੇ ਚੜ੍ਹਿਆ ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ। ਜੋਲ ਸਾਹਿਬ, ਜਿਹੜੀ ਅਗਲਾ ਜ਼ਿਕਰ ਕਰਨਾ ਚਾਹਾਂਗੇ, ਟਰੈਕਿੰਗ ਇੰਡਸਟਰੀ ਨਾਲ ਜੁੜੀ ਹੋਈ ਇੱਕ ਅਹਿਮ ਮੁੱਦਾ ਸੀ। ਹਾਲਾਂਕਿ ਬੀਤੇ ਦਿਨਾਂ ਦੌਰਾਨ ਇੱਕ ਟ੍ਰਿਨਿਟੀ ਕਾਮਨ 'ਚ ਇਕੱਠ ਵੇਖਣ ਨੂੰ ਵੀ ਮਿਲਿਆ, ਪਰ ਉਸ ਤੋਂ ਇਲਾਵਾ ਜਿਹੜਾ ਇੱਕ ਪਹਿਲਾਂ ਹੀ ਮੁੱਦਾ ਚੱਲ ਰਿਹਾ ਸੀ ਖਬਰਾਂ ਵਿੱਚ, ਜਿਹੜੇ ਸਾਡੇ ਟਰੱਕ ਵੀਰ ਜਿਹੜੇ ਜਾਂਦੇ ਆ ਅਮੈਰੀਕਾ ਨੂੰ US ਬਾਰਡਰ 'ਤੇ, ਜੋ ਉਹਨਾਂ ਦੇ ਲੰਚ ਬਾਕਸ ਹੁੰਦੇ ਆ, ਖਾਣੇ ਵਾਲੇ ਡੱਬੇ ਹੁੰਦੇ ਆ, ਉਹਨਾਂ ਨੂੰ ਕੁੱਤਿਆਂ ਨੂੰ ਸੰਘਾਉਣ ਦਾ ਮਾਮਲਾ, ਉਹ ਕਾਫੀ ਇਤਰਾਜ਼ਯੋਗ ਜਿਹੜੀ ਗੱਲ ਸੀ। ਔਰ ਟਰੱਕ ਚਲਾਉਣ ਵਾਲੇ ਵੀਰਾਂ ਭੈਣਾਂ ਨੇ ਉਸ ਗੱਲ 'ਤੇ ਇਤਰਾਜ਼ ਪ੍ਰਗਟ ਕੀਤਾ ਸੀ। ਉਸ ਮਸਲੇ 'ਤੇ ਕੀ ਅਪਡੇਟ ਆ ਜੀ? ਮਲਿਕ ਸਾਹਿਬ, ਇਹ ਵੀ ਇੱਕ ਉਹ ਮਸਲਾ ਹੈ ਜਿਹੜਾ ਇਹ 2021 ਦੇ ਵਿੱਚ ਸਾਨੂੰ ਰਿਜ਼ੋਲਵ ਕਰਨ ਦਾ ਮੌਕਾ ਮਿਲਿਆ ਜੀ। ਸੋ 2021 ਦੇ ਵਿੱਚ 3 ਖੁਸ਼ਖਬਰੀਆਂ ਇਹ ਵੱਡੀਆਂ ਰਹੀਆਂ। ਇੱਕ ਤੇ ਇਹ ਲੰਚ ਬਾਕਸ ਕੁੱਤਿਆਂ ਨੂੰ ਸੰਘਾਉਣ ਵਾਲੀ ਗੱਲ, ਜਾਂ ਫਿਰ ਗੁਰੂ ਨਾਨਕ ਦੇਵ ਜੀ ਦਾ ਉਹ ਸਾਈਨ ਹੋਸਪਿਟਲ ਦੇ ਵਿੱਚ ਸਹੀ ਜਗ੍ਹਾ ਤੇ ਪਹੁੰਚਾਉਣ ਤੱਕ, ਜਾਂ ਫਿਰ ਇਹ LMIA ਦੇ ਸਿਲਸਿਲੇ ਦੇ ਵਿੱਚ ਨਵੀਂ ਪਾਲਿਸੀ ਲਿਆਉਣ ਦੇ ਵਿੱਚ 3 ਆਪਣੀਆਂ ਜਿਹੜੀਆਂ ਜੀ ਵੀ ਇਹ ਪ੍ਰਾਪਤੀਆਂ ਅਸੀਂ ਦਰਜ ਕਰਾ ਸਕਦੇ ਹਾਂ। ਇਹ ਸੀਗਾ ਜੀ ਵੀ ਜਦੋਂ ਹੁਣ ਭੈਣ ਭਰਾਵਾਂ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਉਹਨਾਂ ਨੂੰ ਲੱਗਦਾ ਵੀ ਅਸੀਂ ਉਹਨਾਂ ਦੀ ਕੋਈ ਸਹਾਇਤਾ ਕਰ ਸਕਦੇ ਹਾਂ, ਇਹਨੂੰ ਰਿਜ਼ੋਲਵ ਕਰ ਸਕਦੇ ਹਾਂ, ਤੇ ਫਿਰ ਉਹ ਸਾਨੂੰ ਕਈ ਵਾਰੀ ਆਪਣੀਆਂ ਜਿਹੜੀਆਂ ਮੁਸ਼ਕਲਾਂ ਜੀ ਵੀ ਉਹ ਦੱਸਦੇ ਨੇ ਗਾਹੇ ਬਗਾਹੇ, ਤੇ ਫਿਰ ਵਾਕਈ ਜਦੋਂ ਇਹਦੇ ਵਿੱਚ ਲੱਗਦਾ ਵੀ ਜ਼ਰੂਰ ਕੁਝ ਕਰਨ ਦੀ ਲੋੜ ਆ ਤੇ ਫਿਰ ਆਪਣੇ ਵੱਲੋਂ ਉਪਰਾਲੇ ਵਿੱਢੇ ਜਾਂਦੇ ਆ। ਇਹ ਫਿਰ ਜਦੋਂ ਹੁਣ ਦੱਸਿਆ ਜਾ ਰਿਹਾ ਸੀਗਾ ਵੀ ਖਾਸ ਤੌਰ ਤੇ ਸਾਰਨੀਆਂ ਜਾਂ ਫਿਰ ਬਿੰਡਜ਼ੁਰ ਨਿਆਗਰਾ ਸਾਈਡ ਤੇ ਓਨਟੈਰੀਓ ਦੇ ਨਾਲ ਜਿਹੜੇ ਮੇਨਲੀ ਜਿਹੜੇ ਇਹ ਕਹਿ ਲਓ ਵੀ ਐਂਟਰੀ ਪੋਰਟਸ ਲੱਗਦੀਆਂ US ਦੇ ਨਾਲ, ਉੱਥੇ
ਜਦੋਂ ਵੀ ਹੁਣ ਟਰੱਕ ਨੂੰ ਸੈਕਿੰਡ ਇੰਸਪੈਕਸ਼ਨ ਦੇ ਵਾਸਤੇ ਉਹਨਾਂ ਨੇ ਰੈਂਡਮਲੀ ਸਿਲੈਕਟ ਕੀਤਾ ਤੇ ਇੱਕ ਤੇ ਘੰਟਿਆਂ ਦੀ ਉੱਥੇ ਜਿਹੜੀ ਡਰਾਈਵਰ ਨੂੰ ਜੀ ਕੇ ਵੇਟਿੰਗ ਹੋ ਜਾਂਦੀ ਆ ਉਹਦਾ ਟਾਈਮ ਜਿਹੜਾ ਕੰਪਨੀ ਉਹਨੂੰ ਪੇ ਨਹੀਂ ਕਰਦੀ ਅਕਸਰ ਇਹਦੇ ਨਾਲ ਫਿਰ ਜਾਣੀ ਕਿ ਉਸ ਇੰਤਜ਼ਾਰ ਦੇ ਵਿੱਚ ਜੇ ਵੀ ਜਿਹੜਾ ਖਾਣਾ ਆ ਡਰਾਈਵਰ ਦੇ ਕੋਲ ਉਹ ਵੀ ਕਈ ਵਾਰੀ ਜਾਂ ਰਿਲੀਜ਼ ਨਹੀਂ ਸੀ ਕੀਤਾ ਜਾਂਦਾ ਤੇ ਡਰਾਈਵਰ ਲੈ ਨਹੀਂ ਸੀ ਸਕਦੇ ਤੇ ਜਦੋਂ ਕੁੱਤਾ ਛੱਡਿਆ ਜਾਂਦਾ ਸੀਗਾ ਟਰੱਕ ਦੀ ਉਹ ਉੱਥੇ ਸੁੰਘਣ ਦੇ ਲਈ ਉਹ ਖਾਣਾ ਵਿੱਚੇ ਹੀ ਉਹ ਡੱਬਾ ਜਿਹੜਾ ਉਹ ਸੁੰਘਾਇਆ ਜਾਂਦਾ ਸੀਗਾ ਇਹ ਇਸ਼ੂ ਜਦੋਂ ਫਿਰ ਆਟੋਵਾ ਦੇ ਵਿੱਚ ਮੈਨੂੰ ਮੌਕਾ ਮਿਲਿਆ ਜਿਹੜੇ ਪਬਲਿਕ ਸੇਫਟੀ ਮਿਨਿਸਟਰੀ ਦੇ ਕੋਲ ਉਠਾਇਆ ਉਹਨਾਂ ਨੇ ਫਿਰ ਬਕਾਇਦਾ ਤੌਰ ਤੇ ਜੀ ਬੜਾ ਰੈਪਿਡਲੀ ਵੈਸੇ ਇਹਦੇ ਤੇ ਕੰਮ ਕੀਤਾ ਮੈਂ ਥੈਂਕਫੁੱਲ ਉਹਨਾਂ ਦਾ ਹੋਣਾ ਚਾਹੁੰਦਾ ਮੇਰੇ ਕੋਲ ਇਨ ਰਾਈਟਿੰਗ ਇਹਦਾ ਸਾਰਾ ਰੈਕਡ ਵੀ ਮੌਜੂਦ ਹੈ ਵੀ ਕਿੱਦਾਂ ਇਹ ਮਸਲਾ ਆਪਾਂ ਰਿਜੋਲਵ ਕੀਤਾ ਸੋ ਇਸ ਤਰੀਕੇ ਦੇ ਨਾਲ ਆਇਆ ਜੀ ਫਿਰ ਉਹਨਾਂ ਨੇ ਹੁਣ ਇਹ ਪ੍ਰੋਸੈਸ ਅਪਣਾਇਆ ਵੀ ਜਦੋਂ ਕਿਸੇ ਟਰੱਕ ਨੂੰ ਸੈਕਿੰਡ ਇੰਸਪੈਕਸ਼ਨ ਲਈ ਬਾਹਰ ਕੱਢਣਾ ਤੇ ਡਰਾਈਵਰ ਤੋਂ ਪਹਿਲਾਂ ਹੀ ਆਫੀਸਰ ਨੇ ਪੁੱਛ ਲੈਣਾ ਕਿ ਤੁਹਾਡਾ ਜਿਹੜਾ ਫੂਡ ਆ ਜੀ ਉਹ ਸੈਪਰੇਟ ਕਰ ਦਿਓ ਹਨਾ ਜੇ ਉਹਨੂੰ ਅਸੀਂ ਕਿਸੇ ਹੋਰ ਤਰੀਕੇ ਦੇ ਨਾਲ ਜਾਂਚ ਲਾਂਗੇ ਤਾਂ ਕਿ ਵੀ ਗਲਤੀ ਨਾਲ ਵੀ ਉਹ ਕੁੱਤਾ ਜਿਹੜਾ ਉਹਨੂੰ ਸੁੰਘ ਨਾ ਜਾਵੇ ਪਹਿਲਾਂ ਵੀ ਆਪਾਂ ਇਹ ਨਹੀਂ ਸਮਝਦੇ ਵੀ ਆਫੀਸਰ ਜਾਣ ਕੇ ਫੂਡ ਜਿਹੜਾ ਉਹ ਕੁੱਤੇ ਨੂੰ ਸੁੰਘਾਉਂਦੇ ਸੀਗੇ ਹੁਣ ਆਫੀਸਰ ਨੂੰ ਨਹੀਂ ਪਤਾ ਵੀ ਟਰੱਕ ਦੇ ਵਿੱਚ ਕੀ ਅੰਦਰ ਪਿਆ ਡਰਾਈਵਰਾਂ ਨੂੰ ਵੀ ਥੋੜ੍ਹਾ ਜਿਹਾ ਇਹ ਪ੍ਰੋਐਕਟਿਵਲੀ ਚਾਹੀਦਾ ਕਿ ਆਪਣਾ ਜਿਹੜਾ ਫੂਡ ਆ ਜਾਂ ਆਪਣਾ ਜੋ ਕਿ ਉਹਨਾਂ ਦੀ ਕੋਈ ਧਾਰਮਿਕ ਸਮੱਗਰੀ ਹੈ ਉਹਦੇ ਬਾਰੇ ਆਫੀਸਰ ਨੂੰ ਪਹਿਲਾਂ ਦੱਸਿਆ ਜਾਵੇ ਵੀ ਆਹ ਆਹ ਚੀਜ਼ ਆ ਇਹਦੇ ਬਾਰੇ ਜ਼ਰਾ ਖਿਆਲ ਕਰ ਲਿਓ ਵੀ ਜੇ ਕੁੱਤੇ ਨੂੰ ਨਾ ਸੁੰਘਵਾਉਂ ਤਾਂ ਸੋ ਆਫੀਸਰ ਬੜੇ ਕੋਆਪਰੇਟਿਵ ਨੇ ਸਾਨੂੰ ਵੀ ਉਹਨਾਂ ਨੂੰ ਇਨਫੋਰਮ ਕਰਕੇ ਕਈ ਵਾਰੀ ਉਹਨਾਂ ਨੂੰ ਵੀ ਸਹੀ ਗੱਲ ਦਾ ਪਤਾ ਲੱਗਦਾ ਸੋ ਹੁਣ ਲੱਗਦਾ ਜੀ ਵੀ ਇਸ ਤਰੀਕੇ ਦੇ ਨਾਲ ਇਹ ਸਰਹੱਦੀ ਲੰਘਿਆਂ ਦੇ ਉੱਤੇ ਇਹ ਇਸ਼ੂ ਜਿਹੜਾ ਵੀ ਇਹ ਵੀ 2 ਹਫ਼ਤੇ ਪਹਿਲਾਂ ਰਿਜ਼ੋਲਵ ਹੋ ਚੁੱਕਾ ਜੀ ਬਿਲਕੁਲ ਔਰ ਕਿਤਨਾ ਕਿਤੇ ਬਹੁਤ ਅਹਿਮ ਮੁੱਦਾ ਸੀ ਧਾਰਮਿਕ ਸਮੱਗਰੀ ਨੂੰ ਲੈ ਕੇ ਵੀ ਕਿਉਂਕਿ ਅਸੀਂ ਰੱਬ ਨੂੰ ਮੰਨਣ ਵਾਲੀ ਕੌਮ ਵਿੱਚੋਂ ਹਾਂ ਕਈ ਵਾਰ ਕੋਈ ਬੰਦਾ ਆਪਣੀ ਧਾਰਮਿਕ ਸਮੱਗਰੀ ਸਾਜੋ ਸਮਾਨ ਲੈ ਕੇ ਜਿਹੜਾ ਜਾਂਦਾ ਲੌਂਗ ਡਰਾਈਵ 'ਤੇ ਜਾਂਦੇ ਆ ਜਾਂ ਟਰੱਕ ਵਾਲੇ ਜਿਹੜੇ ਵੀਰ ਨੇ ਤਾਂ ਜ਼ਰੂਰੀ ਹੋ ਜਾਂਦਾ ਕਿ ਆਪਣੇ ਜਿਹੜਾ ਉਹ ਨਿੱਜੀ ਸਮਾਨ ਹੈ ਉਸ ਬਾਰੇ ਅਗਾਊਂ ਤੌਰ 'ਤੇ ਹੀ ਅਧਿਕਾਰੀਆਂ ਨੂੰ ਜਾਣੂ ਕਰਾ ਦੇਣ ਤਾਂ ਜੋ ਸਾਹਿਬ ਇੱਕ ਜਿਹੜਾ ਪਿਛਲੇ ਦਿਨ ਹੀ ਇੱਥੇ ਪ੍ਰੋਟੈਸਟ ਵੇਖਣ ਨੂੰ ਮਿਲਿਆ ਟਰੱਕ ਵੀਰਾਂ ਵੱਲੋਂ ਟ੍ਰੈਂਟੀ ਕਾਮਰਸ 'ਤੇ ਉਸ ਤੋਂ ਬਾਅਦ ਇੱਕ ਜਿਹੜੀਆਂ ਤਸਵੀਰਾਂ ਕਾਫੀ ਚਰਚਾ ਦਾ ਵਿਸ਼ਾ ਬਣੀ ਹੈ ਕਿ ਕੰਪਨੀ ਮਾਲਕ ਦੇ ਘਰ ਦੇ ਬਾਹਰ ਰੋਸ ਮੁਜ਼ਾਹਰਾ ਆਪਣੇ ਮਿਹਨਤਾਨਾ ਤੇ ਪੇ ਨੂੰ ਲੈ ਕੇ ਉਸ ਨੂੰ ਕਿਵੇਂ ਦੇਖਦੇ ਹੋ ਦੇਖੋ ਜੀ ਆਪਾਂ ਜਿੱਧਰ ਨੂੰ ਜਾਂਦੇ ਹਾਂ ਅੱਛੇ ਕੰਮਾਂ ਕਰਕੇ ਵੀ ਤੇ ਇਹੋ ਜਿਹੇ ਕੰਮਾਂ ਕਰਕੇ ਵੀ ਜਾਣੀ ਕਿ ਨਵਾਂ ਹੀ ਕਿਸਮ ਦਾ ਇਤਿਹਾਸ ਬਣਾਉਂਦੇ ਹਾਂ ਜੀ ਕੈਨੇਡਾ ਦੇ ਵਿੱਚ ਅੱਜ ਤੱਕ ਕਿਸੇ ਹੁਣ ਆਪਾਂ ਬਹੁਤ ਸੱਭਿਆਚਾਰਕ ਇੱਥੇ ਮਲਟੀਕਲਚਰਲ ਸੁਸਾਇਟੀ ਹਾਂ ਵੀ ਕਿਸੇ ਹੋਰ ਕਮਿਊਨਿਟੀ ਦੇ ਲੋਕਾਂ ਨੇ ਉਹਨਾਂ ਨੂੰ ਤਨਖਾਹ ਨਾ ਮਿਲਣ ਕਰਕੇ ਇੱਦਾਂ ਡੈਮੋਸਟ੍ਰੇਸ਼ਨ ਇੰਪਲੋਇਰ ਦੇ ਘਰ ਦੇ ਸਾਹਮਣੇ ਜਾ ਕੇ ਕਰਨਾ ਪਿਆ ਹੋਵੇ ਇੱਕ ਨਵਾਂ ਇਤਿਹਾਸ ਹੈ ਕੈਨੇਡਾ ਦਾ ਅੱਜ ਤੱਕ ਨਹੀਂ ਇਹ ਗੱਲ ਸੁਣੀ ਸੀਗੀ ਬਿਲਕੁਲ ਸੋ ਇਹਦੇ ਵਿੱਚ ਇਹ ਆ ਜੀ ਵੀ ਹੁਣ ਜਿਹਨੂੰ ਬੁਲਾਓ ਉਹੀ ਫਿਸ ਫਿਸ ਪੈਂਦੇ ਨੇ ਵਰਕਰਾਂ ਦਾ ਹਾਲ ਬਹੁਤ ਬੁਰਾ ਕੀਤਾ ਹੋਇਆ ਬਹੁਤ ਸਾਰੇ ਇੰਪਲੋਇਰ ਨੇ ਕੰਪਲੇਂਟ ਬਹੁਤ ਜ਼ਿਆਦਾ ਨੇ ਵਰਕਰ ਉਹੀ ਮਜ਼ਬੂਰੀਆਂ ਵਾਲੀ ਮੰਗਲੀ ਆਪੋ ਆਪਣੀਆਂ ਮਜ਼ਬੂਰੀਆਂ ਗਣਾਈ ਜਾਂਦੇ ਨੇ ਲੋਕ ਰੂਲ ਦੇ ਇੱਥੇ ਆ ਕੇ ਫੋਲੋ ਕਰਨੇ ਨਹੀਂ ਠੀਕ ਹੈ ਜੀ ਮਜ਼ਬੂਰੀਆਂ ਹੈਗੀਆਂ ਨੇ ਪਰ ਅਸੀਂ ਤਬਾਹ ਹੋ ਕੇ ਆਏ ਹਾਂ ਕਿਉਂਕਿ ਅਸੀਂ ਰੂਲ ਫੋਲੋ ਕਰਨ ਵਾਲੀ ਕੌਮ ਉੱਥੇ ਨਹੀਂ ਰਹੇ ਅਸੀਂ ਇੱਥੇ ਵੀ ਉਹੀ ਕੰਮ ਨਹੀਂ ਕਰਨ ਆਏ ਤੇ ਜੇ ਉਹੀ ਕਰਾਂਗੇ ਤੇ ਫਿਰ ਨਤੀਜੇ ਵੀ ਜੀਵਨ ਇੱਥੇ ਵੀ ਨਰਕੇ ਹੀ ਬਣੂਗਾ ਸੋ ਇਸ ਕਰਕੇ ਜੇ ਰੂਲ ਫੋਲੋ ਨਹੀਂ ਕਰਨਾ ਮਜ਼ਬੂਰੀਆਂ ਗਿਣਾਈ ਜਾਣੀਆਂ ਤੇ ਫਿਰ ਤੇ ਤੁਹਾਨੂੰ ਪਤਾ ਹੀ ਆ ਵੀ ਕੋਈ ਅੱਛੀ ਚੀਜ਼ ਆ ਜਿਹੜੀ ਉਹ ਲਾਈਫ ਆ ਜਿੱਦਾਂ ਦੀ ਸੁਪਨਮਈ ਉਹ ਹਾਸਲ ਨਹੀਂ ਹੋ ਸਕਦੀ ਇਸ ਕਰਕੇ ਹੀ ਲੇਕਿਨ ਵੀ ਇਹ ਜਿਹੜੇ ਇੰਪਲੋਇਰਸ ਆ ਉਹਨਾਂ ਦੀ ਡਿਊਟੀ ਬਣਦੀ ਆ ਕਿ ਉਹ ਪ੍ਰੋਪਰਲੀ ਚੈਨਲਾਈਜ਼ ਤਰੀਕੇ ਦੇ ਨਾਲ ਆਪਣੇ ਇੰਪਲੋਈ ਨੂੰ ਹਾਇਰ ਕਰਨ ਉਹਨਾਂ ਨੂੰ ਪ੍ਰੋਪਰਲੀ ਐਟਲੀਸਟ ਮਿਨੀਮਮ ਵੇਜ ਜਿਹੜੀ ਆ ਉਹ ਗਰੰਟੀਡ ਪੇ ਕਰਨ ਪਰ ਜੇ ਨਹੀਂ ਕੀਤੀ ਜਾਂਦੀ ਉਹਦੇ ਵਾਸਤੇ ਫਿਰ ਬਕਾਇਦਾ ਤੌਰ ਤੇ ਸਾਡੇ ਕੋਲ ਇੰਪਲੋਇਮੈਂਟ ਸਟੈਂਡਰਡਸ ਐਕਟ ਹੈਗਾ ਜਿਹਦੇ ਤਹਿਤ ਕਾਰਵਾਈ ਇੰਪਲੋਇਰ ਤੇ ਹੋ ਸਕਦੀ ਆ ਇਸੇ ਕਰਕੇ ਬਹੁਤ ਸਾਰੇ ਜਿਹੜੇ ਮਾਮਲੇ ਆ ਜੀ ਹੁਣ ਇਹ ਲੇਬਰ ਕੋਰਟ ਦੇ ਵਿੱਚ ਜਾ ਰਹੇ ਨੇ ਤੇ ਇੰਪਲੋਇਰਸ ਦੇ ਅਗੇਂਸਟ ਡਿਸਾਈਡ ਹੋ ਰਹੇ ਨੇ ਜਾਂ ਫਿਰ ਮਾਮਲਾ ਲੇਬਰ ਕੋਰਟ 'ਚ ਜਾਣ ਤੋਂ ਪਹਿਲਾਂ ਇੰਪਲੋਇਰ ਉਹਨਾਂ ਦਾ ਨਾਂ ਸੁਣ ਕੇ ਕਈ ਵਾਰੀ ਚੈੱਕ ਲਿਖ ਕੇ ਦਿਖਣ ਦੇਣ ਦੇ ਲਈ ਹੁਣ ਸਹਿਮਤ ਹੁੰਦੇ ਜਾ ਰਹੇ ਆ ਪਰ ਮਸਲਾ ਉੱਥੇ ਉਲਝ ਜਾਂਦਾ ਜਿੱਥੇ ਇੰਪਲੋਈ ਨੇ ਰੂਲ ਫੋਲੋ ਨਹੀਂ ਕੀਤੇ ਹੁੰਦੇ ਕੰਪਲੇਂਟ ਕਰਨ ਤੋਂ ਉਹਨੂੰ ਡਰ ਲੱਗਦਾ ਮਤਲਬ ਸਕੇਰਡ ਹੋ ਜਾਂਦੇ ਆ ਉਹ ਤਾਂ ਆਪਾਂ ਅਣਖੀ ਕੌਮ ਆ ਅਣਖੀਲੇ ਬਹੁਤ ਆ ਗੱਲੀ ਬਾਤੀ ਪਰ ਇਹੋ ਜਿਹੇ ਕੰਮਾਂ 'ਚ ਕਿਉਂ ਆਪਾਂ ਡਰ ਜਾਂਦੇ ਆ ਕਿਉਂਕਿ ਜੀ ਭਈ ਇੱਕ ਸਟੂਡੈਂਟ ਆ ਜਿਹੜਾ 20 ਘੰਟੇ ਹਫ਼ਤੇ 'ਚ ਵੱਧ ਤੋਂ ਵੱਧ ਕੰਮ ਕਰ ਸਕਦਾ ਹੈ ਪਰ ਉਹਨੇ ਕੰਮ ਕੀਤਾ ਹੁੰਦਾ ਜ਼ਿਆਦਾ ਜੇ ਉਹ ਕੰਪਲੇਂਟ ਕਰੂ ਇਹ ਗੱਲ ਬਾਹਰ ਆਊਗੀ ਕਿ ਉਹਨੇ ਖੁਦ ਰੂਲ ਫੋਲੋ ਨਹੀਂ ਕੀਤਾ ਜਿਹੜਾ ਕਿ ਗਾਂ ਜਾ ਕੇ ਉਹਦੀ ਪੀ ਆਰ ਤੇ ਵਰਕ ਪਰਮਿਟ ਰਿਨਿਊਅਲ ਦੇ ਵਿੱਚ ਰੁਕਾਵਟ ਬਣੂ ਜਿਸ ਕਰਕੇ ਉਹ ਇਹ ਕੰਪਲੇਂਟ ਵਾਲੇ ਰਾਹ ਤੇ ਸਟੂਡੈਂਟ ਵਰਕਰ ਵੀ ਨਹੀਂ ਤੁਰ ਸਕਦੇ ਹੁੰਦੇ ਇਸ ਗੱਲ ਦਾ ਇੰਪਲੋਇਰ ਨੂੰ ਪਤਾ ਹੋਣ ਕਰਕੇ ਐਕਸਪਲੋਟੇਸ਼ਨ ਜਿਹੜੀ ਹੋਰ ਵੀ ਜ਼ਿਆਦਾ ਕੀਤੀ ਜਾਂਦੀ ਆ ਸੋ ਇਸ ਕਰਕੇ ਆ ਜੀ ਵੀ ਦੋਨਾਂ ਤਰ੍ਹਾਂ ਨੂੰ ਜਿੰਨਾ ਚਿਰ ਕੈਨੇਡਾ ਦੇ ਵਿੱਚ ਆ ਕੇ ਆਪਾਂ ਰੂਲ ਫੋਲੋ ਕਰਨ ਵਾਲੀ ਕੌਮ ਨਹੀਂ ਬਣਦੇ ਚੰਗੇ ਨਤੀਜੇ ਨਹੀਂ ਪ੍ਰਾਪਤ ਹੋਣਗੇ ਬਿਲਕੁਲ ਜੋ ਸਾਹਿਬ ਤੁਸੀਂ 20 ਘੰਟਿਆਂ ਦਾ ਜ਼ਿਕਰ ਕੀਤਾ ਹੈ ਵੀ ਇੱਕ ਭਖਦਾ ਮੁੱਦਾ ਅਸੀਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀ ਮਹਿੰਗਾਈ ਹੈ ਇੱਥੇ ਕਿਸ ਤਰ੍ਹਾਂ ਦੇ ਰੈਂਟ ਨੇ ਗੱਡੀਆਂ ਦੇ ਖਰਚੇ ਇੰਸ਼ੋਰੈਂਸ ਸਭ ਕੁਝ
ਸਾਡੇ ਚੁਣੇ ਹੋਏ ਨੁਮਾਇੰਦੇ ਵੀ ਸਾਡੇ ਵਿੱਚ ਰਹਿੰਦੇ ਨੇ, ਅਸੀਂ ਵੀ ਇੱਥੇ ਵਿਚਰਦੇ ਦੇਖਦੇ ਹਾਂ ਕਿ 20 ਘੰਟੇ ਕੰਮ ਕਰਕੇ ਕੋਈ ਇੰਟਰਨੈਸ਼ਨਲ ਸਟੂਡੈਂਟ ਗੁਜ਼ਾਰਾ ਨਹੀਂ ਕਰ ਸਕਦਾ। ਇਹ ਸਾਰੀ ਸਥਿਤੀ ਪਤਾ ਹੋਣ ਦੇ ਬਾਵਜੂਦ ਸਾਡੇ ਲੋਕ ਨੁਮਾਇੰਦੇ ਇਸ ਦੇ ਘੰਟੇ ਵਧਾਉਣ ਦੀ ਲੀਗਲ ਅਪਰੂਵਲ ਹੋਣੀ ਚਾਹੀਦੀ ਹੈ। ਇਹਦੇ ਵਿੱਚ ਇਸ ਤਰ੍ਹਾਂ ਹੈ ਔਲਖ ਸਾਹਿਬ, ਵੀ ਸਾਨੂੰ ਥੋੜ੍ਹਾ ਜਿਹਾ ਅਵੇਅਰ ਸਾਨੂੰ ਵੀ ਹੋਣਾ ਪੈਣਾ ਜੀ। ਕੈਨੇਡਾ ਨੇ ਇੱਕ ਸਿਸਟਮ ਤਿਆਰ ਕੀਤਾ, ਇੱਕ ਅਪਰਚੁਨਿਟੀ ਦਿੱਤੀ ਆ ਯੂਥ ਨੂੰ ਵੀ ਆਹ ਰੂਲ ਫੋਲੋ ਕਰਕੇ ਇਸ ਤਰੀਕੇ ਨਾਲ ਤੁਸੀਂ ਕੈਨੇਡਾ ਦੇ ਵਿੱਚ ਆਪਣਾ ਜੀਵਨ ਸ਼ੁਰੂ ਕਰ ਸਕਦੇ ਹੋ ਜੀ। ਹੁਣ ਪ੍ਰਾਈਮ ਫੋਕਸ ਸਟੱਡੀ ਪਰਮਿਟ ਦਾ ਹੈਗਾ ਸਟੱਡੀ ਕਰਨਾ, ਬਿਲਕੁਲ ਪ੍ਰਾਈਮ ਫੋਕਸ ਵਰਕ ਕਰਨਾ ਨਹੀਂ, ਉਹ ਸਟੱਡੀ ਪਰਮਿਟ ਵਰਕ ਪਰਮਿਟ ਨਹੀਂ ਹੈਗਾ ਜੀ। ਜਦੋਂ ਸਟੱਡੀ ਪਰਮਿਟ ਅਪਲਾਈ ਕੀਤਾ ਸੀ ਉਦੋਂ ਘਰੇ ਪਤਾ ਸੀ ਵੀ 20 ਘੰਟੇ ਅਲਾਊਡ ਹੈ, ਉਦੋਂ ਉਹਨਾਂ ਕੰਡੀਸ਼ਨਸ ਨੂੰ ਆਪਾਂ ਮੰਨ ਕੇ ਸਾਰੀ ਤਰ੍ਹਾਂ ਸਾਈਨ ਕਰਕੇ ਸਟੱਡੀ ਪਰਮਿਟ ਲੈ ਕੇ ਇੱਥੇ ਤਿਆਰ ਹੋ ਕੇ ਨਵੀਆਂ ਸਾਰੀਆਂ ਚੀਜ਼ਾਂ ਲੈ ਕੇ ਆਏ ਸੀ। ਬਿਲਕੁਲ ਏਅਰਪੋਰਟ ਤੋਂ ਬਾਹਰ ਨਿਕਲਦਿਆਂ ਕਿੱਦਾਂ ਲੱਗਣ ਲੱਗ ਗਿਆ ਵੀ 20 ਘੰਟੇ ਇਨਫ ਨਹੀਂ ਹੈਗੇ, ਜਦੋਂ ਕਿ ਇਹ ਆਪਾਂ ਆਲਰੇਡੀ ਉੱਥੋਂ ਚੀਜ਼ ਮੰਨ ਕੇ ਆਏ ਹਾਂ। ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਪੜ੍ਹਨ ਦੇ ਬਹਾਨੇ ਆਏ ਹਾਂ, ਚਲੋ ਪੜ੍ਹਨ ਤਾਂ ਨਹੀਂ ਆਏ ਪਰ ਸਰਕਾਰ ਸਮਝਦੀ ਆ ਤੁਹਾਨੂੰ ਸਟੱਡੀ ਪਰਮਿਟ ਮਿਲਿਆ ਤੇ ਤੁਹਾਡਾ ਜਿਹੜਾ ਪ੍ਰਾਈਮ ਫੋਕਸ ਉਹ ਪੜ੍ਹਨਾ ਆ ਨਾ ਕਿ ਕੰਮ ਕਰਨਾ ਆ। ਸੋ ਇਸ ਕਰਕੇ ਹਰ ਇੱਕ ਨੂੰ ਜਦੋਂ ਉੱਥੋਂ ਘਰੋਂ ਚੱਲਦੇ ਨੇ ਇਸ ਗੱਲ ਲਈ ਤਿਆਰ ਹੋ ਕੇ ਆਉਣਾ ਪੈਣਾ ਵੀ 2-3 ਸਾਲ ਅਗਲੇ ਜਿਹੜੇ ਆ ਉਹਦਾ ਬਜਟ ਅਸੀਂ ਮੇਨਟੇਨ ਰੱਖ ਸਕੀਏ। ਸੋ ਜੇ ਹੁਣ 20 ਦੀ ਬਜਾਏ 40 ਘੰਟੇ ਕੰਮ ਕਰੋਗੇ ਤੇ ਪੜ੍ਹੋਗੇ ਕਦੋਂ? ਟਾਰਗੇਟ ਤੁਹਾਡਾ ਪੜ੍ਹਨਾ ਆ। ਇਸ ਕਰਕੇ ਉਹ ਸਟੱਡੀ ਦੀ ਕੁਆਲਿਟੀ ਨੂੰ ਮੇਨਟੇਨ ਕਰਨ ਦੇ ਲਈ ਗਵਰਨਮੈਂਟ ਇਹ 20 ਘੰਟਿਆਂ ਨੂੰ ਹੋਰ ਇਨਕਰੀਜ਼ ਕਰਨ ਦੇ ਲਈ ਹੈਜ਼ੀਟੈਂਟ ਹੈ ਤੇ ਮੈਨੂੰ ਥੋੜਾ ਜਿਹਾ ਇਹ ਲੌਜਿਕ ਸਮਝ ਵੀ ਆਉਂਦਾ ਹੈ ਕਿ ਸਟੱਡੀ ਪਰਮਿਟ ਹੈ ਨਾ ਕਿ ਵਰਕ ਪਰਮਿਟ ਹੈ ਜੀ। ਪਰ ਜੋ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਸਭ ਕੁਝ ਪਹਿਲਾਂ ਸਪਸ਼ਟ ਹੁੰਦਾ ਸਟੱਡੀ ਪਰਮਿਟ ਲੈਣ ਵੇਲੇ, ਜਦੋਂ ਅਸੀਂ ਇਸ ਰਾਹ 'ਤੇ ਤੁਰਦੇ ਹਾਂ, ਤਾਂ ਕੀ ਤੁਹਾਨੂੰ ਨਹੀਂ ਲੱਗਦਾ ਪਿੱਛੇ ਬੈਠਾ ਜਿਹੜਾ ਪਰਿਵਾਰ ਹੈ ਜਾਂ ਮਾਪੇ ਆ ਉਹ ਵੀ ਇਸ ਗੱਲ ਨੂੰ ਜਿਹੜਾ ਆਪਣਾ ਬਜਟ ਪਲਾਨ ਕਰਕੇ ਚੱਲਣ? ਕਿਉਂ ਇੱਥੇ ਅਸੀਂ ਦੇਖਦੇ ਹਾਂ ਸਾਨੂੰ ਜਿਹੜੇ ਬੱਚੇ ਆ ਉਹ ਡਿਪਰੈਸਡ ਵੀ ਮਿਲਦੇ ਆ, ਪਿੱਛੇ ਕਈਆਂ ਦੇ ਕਰਜ਼ੇ ਦੀ ਵੀ ਸਮੱਸਿਆ। ਸੋ ਕਿਤੇ ਕਿਤੇ ਪਲੈਨਿੰਗ ਉਸ ਹਿਸਾਬ ਨਾਲ ਹੀ ਕਰਨੀ ਚਾਹੀਦੀ ਹੈ ਕਿ 20 ਘੰਟਿਆਂ ਨੂੰ ਹੀ ਅਸੀਂ ਸੱਚ ਮੰਨ ਕੇ ਚੱਲੀਏ। ਤੁਸੀਂ ਔਲਖ ਸਾਹਿਬ ਹੈਰਾਨ ਹੋ ਜਾਓਗੇ, ਮੈਂ ਜਦੋਂ ਕਿਤੇ ਮੇਨ ਸਟ੍ਰੀਮ 'ਚ ਜਾ ਕੇ ਗੱਲ ਕਰੀਏ ਨਾ, ਇਹ ਤਾਂ ਹੁਣ ਕਰਜ਼ਿਆਂ ਦਾ ਤੇ ਦੁੱਖਾਂ ਦਾ ਜ਼ਮੀਨਾਂ ਵੇਚੀਆਂ ਦਾ ਤੇ ਆਪਾਂ ਨੂੰ ਪਤਾ। ਬਿਲਕੁਲ ਕੈਨੇਡੀਅਨ ਮੇਨ ਸਟ੍ਰੀਮ 'ਚ ਉੱਥੇ ਮੈਂ ਜਾ ਕੇ ਆਟਵਾ ਕਿਤੇ ਗੱਲ ਕਰਾਂ MP ਸਾਹਿਬਾਨਾਂ ਨਾਲ, ਉਹ ਕਹਿੰਦੇ ਜੀ ਤੁਹਾਡੀ ਤਾਂ ਕਮਿਊਨਿਟੀ ਇੰਨੀ ਅਮੀਰ ਆ, ਤੁਹਾਡੀ ਕਮਿਊਨਿਟੀ ਦੇ ਵਿੱਚ ਇੰਨਾ ਪੈਸਾ ਆ ਵੀ ਉਹ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਨ ਭੇਜ ਰਹੇ ਆ ਜੀ। ਉਹ ਇਸ ਚੀਜ਼ ਦਾ ਮਤਲਬ ਹੀ ਹੋਰ ਕੁਛ ਕੱਢ ਰਹੇ ਆ ਸਾਡੇ ਇੱਥੇ ਕੈਨੇਡੀਅਨ ਦਾ ਜਿਹੜੇ ਜੀ ਵੀ ਤੁਹਾਡੀ ਤਾਂ ਕਮਿਊਨਿਟੀ ਉੱਥੇ ਕਮਾਲ ਦੀ ਆ, ਪਰ ਹੁਣ ਵਿਚਲੇ ਲੂਪ ਹੋਲਸ ਆਪਾਂ ਨੂੰ ਮਤਲਬ ਆਪਾਂ ਉਹਨਾਂ ਨੂੰ ਨਹੀਂ ਦੱਸਦੇ ਵੀ ਸਾਡੀ ਆਪਣੀ ਪਰਿਵਾਰਕ ਮਸਲਾ ਆ, ਠੀਕ ਤਰੀਕੇ ਦੇ ਨਾਲ ਸਾਡੀ ਕਮਿਊਨਿਟੀ ਦੇ ਵਿੱਚ ਲੋਕਾਂ ਨੂੰ ਅਪਰਚੁਨਿਟੀ ਮਿਲ ਰਹੀ ਆ ਵੀ ਅਸੀਂ ਕਰਜ਼ੇ ਲੈ ਕੇ ਉੱਥੋਂ ਤੁਰਦੇ ਹਾਂ, ਇੱਥੇ ਆ ਕੇ ਜਿਹੜੀ ਸੁਸਾਈਡ ਤੱਕ ਗੱਲ ਪਹੁੰਚਦੀ ਆ ਕਿਉਂ ਪਹੁੰਚਦੀ ਆ? ਸੋ ਇਹ ਤੇ ਸਾਡੀਆਂ ਆਪਣੀਆਂ ਅੰਦਰੂਨੀ ਕਮਜ਼ੋਰੀਆਂ ਹੈ ਜਿਹਦੇ ਤੇ ਕਿ ਸਾਨੂੰ ਕੰਮ ਕਰਨ ਦੀ ਲੋੜ ਹੈ। ਤੇ ਬੱਚਿਆਂ ਨੂੰ ਹੁਣ ਇੱਥੇ ਦਾ ਸਿਸਟਮ ਇਹ ਸਮਝਦਾ ਵੀ ਜਦੋਂ 18 ਸਾਲ ਦੀ ਏਜ ਪੂਰੀ ਕਰ ਲਈ ਤਾਂ ਉਹਦੇ ਕੋਲ ਡਿਸੀਜਨ ਮੇਕਿੰਗ ਐਲੀਜੀਬਿਲਿਟੀ ਆ ਗਈ। ਬਿਲਕੁਲ, ਤੇ ਫਿਰ ਅਸੀਂ ਇਹ ਨਹੀਂ ਕਹਿ ਸਕਦੇ ਵੀ ਮੇਰੇ ਪਰਿਵਾਰ ਨੇ, ਮੇਰੇ ਪੇਰੈਂਟਸ ਨੇ ਜਾਂ ਬਾਕੀ ਸਭ ਕੁਛ, ਚਲੋ ਉਸ ਤਰੀਕੇ ਨਾਲ ਪੇਰੈਂਟਸ ਦੀ ਰਿਸਪੋਂਸੀਬਿਲਿਟੀ ਤਾਂ ਹੈਗੀ ਆ, ਪ੍ਰੈਸ਼ਰ ਉਹਨਾਂ ਦਾ ਹੁੰਦਾ ਹੀ ਆ, ਪਰ ਸਾਨੂੰ ਉੱਥੋਂ ਤੁਰਨ ਵੇਲੇ ਆਪਣੇ 2-3 ਸਾਲਾਂ ਦਾ ਪਲਾਨ ਬਣਾ ਕੇ ਜ਼ਰੂਰ ਤੁਰਨਾ ਪੈਣਾ, ਆਪਣਾ ਰਿਜ਼ਰਵ ਫੰਡ ਰੱਖ ਕੇ ਤੇ 20 ਘੰਟੇ ਮੈਂ ਕੰਮ ਕਰਨਾ, ਬਾਕੀ 2-3 ਸਾਲ ਮੈਂ ਆਹ ਪੜ੍ਹਨਾ, ਉਸ ਤੋਂ ਬਾਅਦ PR ਲੈ ਕੇ ਸਾਰੀ ਉਮਰ ਕੰਮ ਹੀ ਕਰਨਾ। ਬਿਲਕੁਲ ਹਨਾ, ਸੋ ਆਪਣੀ ਜਿਹੜੀ ਲਾਈਫ ਬਣਾਉਣ ਦਾ ਉਹ ਸਟਰਗਲ ਦਾ ਟਾਈਮ ਆ, ਉਹਨੂੰ ਪਲਾਨ ਕੀਤਾ ਜਾਣਾ ਚਾਹੀਦਾ, ਉਹਦੇ ਵਿੱਚ ਕੈਨੇਡਾ ਨਾਲ ਨਾ ਧੱਕਾ ਕੀਤਾ ਜਾਵੇ ਤੇ ਉਹਦੇ ਨਾਲ ਫਿਰ ਆਪਣੇ ਆਪ ਨਾਲ ਧੱਕਾ ਤੇ ਨੈਚੁਰਲੀ ਹੋ ਜਾਂਦਾ ਜੀ। ਬਿਲਕੁਲ ਜੋ ਸਾਹਿਬ, ਜਾਂਦੇ ਜਾਂਦੇ ਕੋਈ ਅਖੀਰ ਵਿੱਚ ਕਮਿਊਨਿਟੀ ਨੂੰ ਸੁਨੇਹਾ ਖਾਸ ਦੇਣਾ ਚਾਹੋ? ਹਾਂ, ਬਸ ਇੰਨਾ ਹੀ ਆ ਜੀ ਕਿ ਅਸੀਂ ਇਹ ਜਿਹੜਾ ਇੱਥੇ ਆ ਕੇ ਵੀ ਕਈ ਵਾਰੀ ਫਿਰ ਮਹਿਸੂਸ ਹੁੰਦਾ ਨਾ ਆਪਾਂ ਨੂੰ, ਆਉਣ ਤੋਂ ਪਹਿਲਾਂ ਤੇ ਲੱਗਦਾ ਕੈਨੇਡਾ ਸਵਰਗ ਵਿੱਚ ਲਈਏ, ਬਿਲਕੁਲ ਰਹੂਗਾ ਤਾਂ ਜੇ ਇੱਥੇ ਆਪਣੇ ਵਰਗੇ ਜਿਹਦੇ ਜਿਹੜੇ ਆਪਣੇ ਵਿੱਚੋਂ ਲੋਕ ਹੈਗੇ ਨੇ ਵੀ ਰੂਲ ਫੋਲੋ ਨਹੀਂ ਕਰਨੇ ਉਹ ਵੱਧ ਜਾਣਗੇ ਜੀ। ਜੇ ਕੌਮ ਦੇ ਵਿੱਚ ਰੂਲ ਨਾ ਫੋਲੋ ਕਰਨ ਵਾਲੇ ਲੋਕ ਵੱਧ ਜਾਣ ਉੱਥੇ ਅਫਰਾ ਤਫਰੀ ਹੁੰਦੀ ਹੈ, ਇਸ ਅਫਰਾ ਤਫਰੀ ਨੂੰ ਆਪਣੇ ਪੰਜਾਬੀਆਂ ਤੋਂ ਵੱਧ ਹੋਰ ਕੌਣ ਸਮਝ ਸਕਦਾ ਜਿਹੜੇ ਕਿ ਦੁਨੀਆਂ ਦੇ ਵਿੱਚ ਉੱਜੜ ਕੇ ਖਾਕ ਛਾਣਦੇ ਫਿਰਦੇ ਆ ਧਰਤੀ ਤੇ, ਕਿਤੇ ਕੋਈ ਟਿਕਾਣਾ ਨਹੀਂ, ਆਓ ਰੂਲ ਫੋਲੋ ਕਰਨ ਵਾਲੀ ਕੌਮ ਬਣੀਏ ਤਾਂ ਕਿ ਕਿਤੇ ਟਿਕਾਣਾ ਮਿਲ ਜਾਵੇ ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਜੋਲ ਸਾਹਿਬ ਸਮਾਂ ਦੇਣ ਲਈ। ਥੈਂਕ ਯੂ ਜੋਲ ਸਾਹਿਬ ਜੀ। ਇਹ ਸਨ ਸਤਪਾਲ ਸਿੰਘ ਜੋਲ, ਕਮਿਊਨਿਟੀ ਦੇ ਮੰਨੇ ਪੱਤਰਕਾਰ, ਜਿਹੜੇ ਚਲੰਤ ਮਾਮਲਿਆਂ 'ਤੇ ਅਪਡੇਟ ਦਿੰਦੇ ਆ, ਮਸਲੇ ਹੱਲ ਵੀ ਕਰਾਉਂਦੇ ਆ, ਅਤੇ ਵੱਡੀਆਂ ਉਦਾਹਰਨਾਂ ਜਿਹੜੀਆਂ ਜਿਨ੍ਹਾਂ 'ਚ LMIA ਦੀ ਅਸੀਂ ਅੱਜ ਜ਼ਿਕਰ ਕੀਤਾ, ਬਰੈਂਪਟਨ ਸਿਵਿਕ ਹੋਸਪਿਟਲ 'ਚ
ਗੁਰੂ ਨਾਨਕ ਐਮਰਜੈਂਸੀ ਸਾਈਨ ਬੋਰਡ ਦੀ ਗੱਲ ਉਹਨਾਂ ਨੇ ਮਸਲਾ ਹੱਲ ਕਰਵਾਇਆ, ਜਿਹਦੀ ਲਗਾਤਾਰ ਥੱਲੇ ਨੀਵਾਂ ਹੋਣ ਕਰਕੇ ਉਸ ਹਿੱਸੇ ਵਿੱਚ ਨੋਸ਼ੀ ਕਰਕੇ ਬੇਅਦਬੀ ਹੁੰਦੀ ਸੀ। ਇਸ ਤੋਂ ਇਲਾਵਾ ਬਾਰਡਰ 'ਤੇ ਜਿਹੜਾ ਚੈਕਿੰਗ ਦੌਰਾਨ ਕੁੱਤਿਆਂ ਨੂੰ ਫੂਡ ਸੰਘਾਉਣ ਦਾ, ਲੰਚ ਬਾਕਸ ਸੰਘਾਉਣ ਦਾ ਮਾਮਲਾ ਸਾਡੇ ਟਰੱਕਾਂ ਵਾਲੇ ਵੀਰਾਂ ਦਾ ਹੱਲ ਕਰਾਇਆ। ਸੋ ਇਸ ਤਰ੍ਹਾਂ ਕਮਿਊਨਿਟੀ ਦੇ ਮਸਲੇ ਹੱਲ ਕਰਾਉਣ 'ਚ ਸਦਾ ਮੋਹਰੀ ਰੋਲ ਉਹ ਅਦਾ ਕਰਦੇ ਨੇ। ਕਾਫੀ ਲੇਟੈਸਟ ਅਪਡੇਟ ਉਹਨਾਂ ਨੇ ਦਿੱਤੀ ਹੈ ਅਤੇ ਭਾਈਚਾਰੇ ਨੂੰ ਵੱਖ ਵੱਖ ਪਹਿਲੂਆਂ ਤੋਂ ਜਿਹੜਾ ਜਾਗਰੂਕ ਵੀ ਕਰਾਇਆ। ਉਮੀਦ ਆ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੋਈ ਵੀ ਫੀਡਬੈਕ ਦੇਣ ਲਈ ਤੁਸੀਂ ਸਾਡੇ ਨਾਲ ਸੋਸ਼ਲ ਮੀਡੀਆ 'ਤੇ ਜੁੜ ਸਕਦੇ ਹੋ, ਪੰਜਾਬ ਸਟਾਰ ਟੀਵੀ ਦਾ ਯੂਟਿਊਬ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਜਲਦੀ ਨਵੇਂ ਬੁਲੇਟਿਨ ਨਾਲ ਤੁਹਾਡੇ ਮੁਲਾਕਾਤ ਹੋਵੇਗੀ। ਹੁਣ ਦਿਓ ਆਗਿਆ, ਧੰਨਵਾਦ।